जस्टिव देख रहे तुसी, मैं केपी सिंह टू द पॉइंट विद तुहाडा सब दा स्वागत करता। केंद्रीय गृह मंत्रालय वालों एक चिट्ठी आई है पंजाब सरकार नू, ये चिट्ठी है तो इस चिट्ठी का मजमून है जिहड़ा वह सरहदी इलाके दे किसान आ जिहड़े उन्हां ते वड्डे इल्जाम लगे आ। ये रिपोर्ट है जिहड़ी वो 2019 ते 2020 दी है, तो इस चिट्ठी दे विच इह कहा गया कि जिहड़े सरहदी इलाके दे किसान आ वह बंधुआ मजदूरी करवाउंदे आ, नशे भी करवा रहे आ, जिहड़े प्रवास तो प्रवास करके मजदूर इत्थे आउंदे आ, तो यह मनुखी अधिकारां दा कान दस्सिया गया। तो इस तों इलावा मनुखी समगलिंग दा मसला दस्सिया गया, तो कार्रवाई करने लई पंजाब सरकार नूं भी आख्या गया, तो केंद्रीय किरत मंत्रालय जिहड़ा उहनूं भी किया गया। यह मामला बड़ा गंभीर है, किसानां ने इस सारे इल्जाम नूं खारिज किया, सूबा सरकार दे जिहड़े किरत मंत्री आ उह भी इन इल्जामां नूं खारिज करते पए आ, तो सवाल यही करते पे आ किसान संघर्ष नूं तार पिटो करन दे लई ये चिट्ठी है जिहड़ी वह जारी की गई है। असीं इक्को सवाल पुछांगे, किसानां ते चिट्ठी वाला चक्कर व्यू क्यों? इस पूरे मुद्दे ते किसान जथेबंदियां गुस्से च ने, सियासत तपी हुई है, क्या की रहे ने सारे पहलां सुन लिए। पंजाब नूं बदनाम करन दी ये जिहड़ी इन्हां ने कोझी साजिश कर रहे ने, मेरा ख्याल है कि गौरमेंट नूं बहुत वड्डा दिल रखना चाहिए, गौरमेंट ऑफ इंडिया नूं। किसानां दे नाल जी कोई तुहाडी दुश्मनी हैगी आ तो वह पंजाब दे नाल, जिहड़े असीं बॉर्डर दे उपर बैठे हाँ, जिहड़े पाकिस्तान दे नाल लड़ाई करदे हाँ, जिहड़े पाकिस्तान दे नाल असीं हिक दा के लड़ाई कीती आ 65 और 71 दी, तो उहनां किसानां दी अज इह तुहीन कर रहा जो बहुत बदकिस्मती की गल है। और मेरा ख्याल है कि गवर्नमेंट ऑफ इंडिया ने अपनी इमीजिएटली लैटर वापस लेनी चाहिए है और पंजाब के किसानों को माफ़ी मंगनी चाहिए। तो उत्ते ये दावे करने भी जिहड़े बिहार तो आउंदे मजदूर आ उन्हां नूं मधुआ मजदूर पंजाब वाले किसान बनाउंदे आ जां नशियां दे आदि करदे आ, मैनू नहीं लगता भी अजिही जी कोई घटना हैगी आ, क्योंकि लखां मजदूर जड़े सी जदों करोना काल सीगा पंजाब चों गए और जदों उन्हां दी समस्यावां वधियां, थोड़ा करोना ठंडा होया तो फिर वह लखां मजदूर 50 लाख तो उपर टारगेट कई बार लगता मजदूरां दा, फिर वह पंजाब च आ गए। वाढ़ी का सीजन है तो वध आउणे आ, जे अजिहा कुछ हुंदा होवे तां वह लोग क्यों आउण। दूसरा, देश वासियां ते पंजाबी किसानां दे विरुद्ध एक यह भी फुट पाउण दा जरिया एक मीडिया ट्रायल कराए जा रहे आ, तो ये कोसा दूर आ। कुछ तुसीं नशे की गल तुसीं आप करदे हो, BSF थोड़ी बॉर्डरों ते खड़ी आ, तो फिर नशा लंघ के किवें आ जांदा पंजाब दे विच? 2019 की रिपोर्ट नूं हुण जद तक करके उहदे ते सवाल खड़े करने ये दर्शाउंदा है कि मोदी साहब जिहड़े आ पूरे भारत दे विच जिहड़ी नफरत की राजनीति पैदा कर रहे आ, वह लोगों नूं वख-वख धर्मां दे विच वख-वख जातां दे विच वंडण की कोशिश कर रहे आ। पर पंजाब दे विचों जिहड़ा किसान मजदूर अंदोलन निकलिया जिन्हें हरियाणे विच गया, जिहड़ा पूरे भारत में जाके हुण पूरे विदेशों दे विच भी सदनां दे विच आवाज़ गूंज रही है, उन्हों किते ना किते इन्हां ने बहुत हड हथ कंडे अपनाए कि इहनूं बदनाम किया जाए, किते ना किते इहनूं तार पीड़ो किया जाए। वड्डा सवाल असीं इक्को पुछांगे इस डिबेट दे विच, वड्डा सवाल असीं इह पुछांगे केंद्र दा बंधुआ मजदूरी वाला चिट्ठी बंब किसान संघर्ष नूं किहड़ी हद वल लिजा रहा है। इस सवाल पर बहस होगी, पैनल साडा मौजूद है, उन्हां दा तारफ करा रहे हैं, तो उस तो बाद डिबेट शुरू करते हैं। हरनेक सिंह जी BKU डकौंदा तो ने, हरनेक सिंह महमा तो ये सरहदी इलाके रेंदे हैं, फिरोजपुर अबोहर जिंदा इन जिक्र किया गया, इसलिए सुनते हैं। हरनेक सिंह जी बहुत स्वागत है। कुलदीप सिंह धालीवाल भारतीय जनता पार्टी के बुलारे है तो BJP के किसान मोर्चे नाल जुड़े हुए हैं, सकत्र ने सूबे के, धालीवाल साहब तुहाडा बहुत स्वागत है। प्रितपाल सिंह बलीवाल ये खुद किसानी परिवार का संबंध रखते हैं, कांग्रेस के बुलारे है। बलीवाल जी दिल्ली तो लैके पंजाब तक की सारी सियासत समझते हैं, तो कांग्रेस सरकार का टेक की उन्हें समझने की कोशिश करा। बलीवाल जी बहुत स्वागत है। बाब सिंह गरेवाल आम आदमी पार्टी के बुला रहे हैं, तो आम आदमी पार्टी स्ट्रोंगली इस मुद्दे पर कह रही है कि पुरानी रिपोर्ट है जी जान बुझ के हुण नशर की जा रही है, तो किसान संघर्ष तार पिडोकन की कोशिश है। गरेवाल साहब तो समझा क्यों कह रहे हैं, बहुत स्वागत है गरेवाल जी। सब तो पहला सवाल कुलदीप धालीवाल तुम करना चाहूँगा। कुलदीप धालीवाल, पंजाब के किसान सर समगलर है, ये बंदे चक लेंदे है उन्हें नशियां ते ला देंदे है, धालीवाल साहब तुहानू इउं लगदा? देखो KP, मैं एक गल तुहानू दसना, पहली गल तां कहनी चाहुंदा है कि हर गल नूं किसान ते किसानी नाल जोड़न दी अजकल मीडिया दी ते ऑपोजिशन दी आदत जी हो गई है,
ਨਹੀਂ ਵਧੀਆ ਕੀਤਾ ਤੁਸੀਂ, ਵਧੀਆ ਕੀਤਾ ਤੁਸੀਂ ਮੀਡੀਆ ਦਾ ਜ਼ਿਕਰ ਵੀ ਕਰ ਲਿਆ ਧਾਲੀਵਾਲ ਸਾਹਿਬ, ਵਧੀਆ ਕੀਤਾ ਮੀਡੀਆ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਥੋੜ੍ਹਾ ਮੈਂ ਤੁਹਾਡਾ ਸਵਾਲ ਹੀ ਸਰ ਅੱਗੇ ਵਧਾ ਰਿਹਾ, ਤੁਹਾਡਾ ਸਵਾਲ ਹੀ ਅੱਗੇ ਵਧਾ ਰਿਹਾ ਧਾਲੀਵਾਲ ਸਾਹਿਬ, ਮੈਂ ਆਪਦੇ ਕੋਲੋਂ ਕੁਛ ਨਹੀਂ ਜੋੜ ਰਿਹਾ, ਮੈਂ ਤੁਹਾਡਾ ਸਵਾਲ ਹੀ ਅੱਗੇ ਵਧਾ ਰਿਹਾ। ਇਹ ਸਰ ਕਿਹੜਾ ਮੀਡੀਆ ਜਿਹੜਾ ਹਰ ਮੁੱਦੇ ਨੂੰ ਕਿਸਾਨ ਨਾਲ ਜੋੜ ਦਿੰਦਾ ਉਹ ਵੀ ਦੱਸ ਦਿਓ ਸਰ। ਦੂਜੀਆਂ ਚਿੱਠੀ ਮੈਂ ਇੱਕ ਚੀਜ਼ ਹੋਰ ਨੋਟਿਸ ਕੀਤੀ ਹੋਊਗੀ ਕਿ BSF ਨੇ ਜਿਹੜੇ ਬੰਦੇ ਹੈਗੇ ਆ ਉਹ ਗਵਰਨਮੈਂਟ ਨੂੰ ਫੜਾਏ ਆ, ਇਹ ਵੀ ਇਹਦੇ ਵਿੱਚ ਲਿਖਿਆ ਹੋਇਆ। ਮਤਲਬ BSF ਜਿਹੜੀ ਚੀਜ਼ ਨੂੰ BSF ਨੋਟਿਸ ਕਰ ਰਿਹਾ ਹੈ, ਪੰਜਾਬ ਗਵਰਨਮੈਂਟ ਨੋਟਿਸ ਨਹੀਂ ਕਰ ਰਹੀ। ਔਰ ਆਪਾਂ ਕਿਸਾਨੀ ਦੇ ਮੱਥੇ ਮੜ ਕੇ ਇਸ ਗੱਲ ਨੂੰ, ਪਹਿਲਾਂ ਇਹੋ ਜਿਹੇ ਕੰਮ ਭੱਠਿਆਂ ਤੇ ਹੁੰਦੇ ਹੁੰਦੇ ਸੀ, ਭੱਠੇ ਮਜ਼ਦੂਰਾਂ ਨਾਲ ਇਸ ਤਰ੍ਹਾਂ ਦੇ ਧੱਕੇ ਹੁੰਦੇ ਹੁੰਦੇ ਸੀ। ਹੁਣ ਖੇਤਾਂ ਦੇ ਵਿੱਚ ਜੇ ਕਿਤੇ ਇਸ ਤਰ੍ਹਾਂ ਦਾ ਬਾਰਡਰ ਤੇ ਕੋਈ ਸਮਗਲਿੰਗ ਵਾਸਤੇ ਹਿਊਮਨ ਟ੍ਰੈਫਿਕਿੰਗ ਤੇ ਜਿਹੜੀ ਸਾਡੀ ਇੰਟਰਨੈਸ਼ਨਲ ਸਿਕਿਉਰਿਟੀ ਆ ਉਹਨੂੰ ਧਿਆਨ ਤੇ ਰੱਖਦੇ ਹੋਏ ਜੇ ਕੋਈ ਏਦਾਂ ਦਾ ਕੁਛ ਹੋ ਰਿਹਾ ਉੱਥੇ ਵਾਪਰ ਰਿਹਾ ਤਾਂ ਸਾਨੂੰ ਉਹਦਾ ਪੂਰੇ ਦਾ ਪੂਰਾ ਖਾਕਾ ਤਿਆਰ ਕਰਨਾ ਚਾਹੀਦਾ, ਗੰਭੀਰ ਹੋਣਾ ਚਾਹੀਦਾ ਪੰਜਾਬ ਸਰਕਾਰ ਨੂੰ, ਨਾ ਕਿ ਇਹਨੂੰ ਖੇਤੀ ਜਾਂ ਕਿਸਾਨੀ ਦੇ ਵੀ ਇਹ ਤਾਂ ਅਜੀ ਕੇਂਦਰ ਸਰਕਾਰ ਤੰਗ ਕਰ ਰਹੀ ਹੈ ਹਰ ਵਾਰੀ ਬਹਾਨੇਬਾਜ਼ੀ। ਚਲੋ ਠੀਕ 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 ਹੈ ਧਾਲੀਵਾਲ ਸਾਹਿਬ ਇੱਕ ਚੀਜ਼ ਮੈਨੂੰ ਸਾਫ਼ ਕਰ ਦਿਓ ਸਰ। ਸਰ ਤੁਸੀਂ ਸਾਨੂੰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਨਾਲ ਖੜਾ ਕਰਤਾ ਮੀਡੀਆ ਨੂੰ ਕਿ ਅਸੀਂ ਉਹਨਾਂ ਦਾ ਪੱਖ ਪੂਰਦੇ ਪਏ ਹਾਂ ਜਾਂ ਉਹਨਾਂ ਦੀ ਗੱਲ ਕਰਦੇ? ਪਹਿਲਾਂ ਵੀ ਕਲੀਅਰ ਕਰ ਲਈਏ ਸਰ, ਆਪਾਂ ਫਿਰ ਡਿਬੇਟ ਅੱਗੇ ਫਿਰ ਵਧਾਵਾਂਗੇ। ਮੈਂ ਨਾਲ ਨਹੀਂ ਖੜਾ ਕੀਤਾ, ਮੈਂ ਕਿਹਾ ਮੀਡੀਆ ਦੀ ਵੀ ਆਦਤ ਹੋ ਗਈ ਕਿ ਹਰ ਗੱਲ ਨੂੰ ਕਿਸਾਨੀ ਨਾਲ ਜੋੜ ਦਿੰਦੇ ਆਪਾਂ। ਅੱਛਾ, ਇਹ ਕਿਸਾਨੀ ਜਾਂ ਖੇਤੀਬਾੜੀ ਦਾ ਓਦਾਂ ਮੁੱਦਾ ਨਹੀਂ ਕਿ ਖੇਤੀਬਾੜੀ ਤੇ ਜਿਹੜੇ ਬਿੱਲ ਆ ਉਹਨਾਂ ਦਾ ਮੁੱਦਾ ਹੈ, ਇਹ ਹਿਊਮਨ ਰਾਈਟਸ ਦਾ ਮੁੱਦਾ ਹੈ। ਠੀਕ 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 ਹੈ ਸਰ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਠੀਕ ਹੈ ਤੁਹਾਡੀ ਗੱਲ। ਧਾਲੀਵਾਲ ਸਾਹਿਬ ਮੀਡੀਆ ਜਿਹੜਾ ਜੋੜਦਾ ਸਰ, ਤੁਸੀਂ ਕਹਿ ਰਹੇ ਹੋ ਤੁਸੀਂ ਸਾਨੂੰ ਮੁਖਾਤਬ ਹੋ ਰਹੇ ਹਾਂ ਸਰ, ਮਨੁੱਖੀ ਅਧਿਕਾਰਾਂ ਦਾ ਕਾਰਨ ਦਿੱਲੀ ਸਰਹੱਦ ਤੇ ਨਹੀਂ ਹੋ ਰਿਹਾ ਸਰ? 300 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ, ਤੁਹਾਡੇ ਅੱਖਾਂ 'ਚੋਂ ਇੱਕ ਹੰਝੂ ਤੱਕ ਨਹੀਂ ਨਿਕਲਿਆ ਧਾਲੀਵਾਲ ਸਾਹਿਬ, ਉਹ ਮਨੁੱਖੀ ਅਧਿਕਾਰਾਂ ਦਾ ਕਾਰਨ ਨਹੀਂ ਗਾ? ਉਦੋਂ ਤੁਸੀਂ ਬੋਲਦੇ ਵੀ ਨਹੀਂ ਗਏ। ਮੈਂ ਪਹਿਲਾਂ ਵੀ ਕਹਿ ਚੁੱਕਿਆ 28 ਕਿਸਾਨ ਰੋਜ਼ ਖੁਦਕੁਸ਼ੀ ਕਰ ਰਹੇ ਆ ਦੇਸ਼ ਦੇ ਵਿੱਚ, ਉਹ ਵੀ ਮਨੁੱਖੀ ਅਧਿਕਾਰ। ਸਰ ਮਨੁੱਖੀ ਅਧਿਕਾਰਾਂ ਦਾ ਕਾਨੂੰਨ ਕੇਂਦਰ ਸਰਕਾਰ ਉਹਨੂੰ ਕਿਉਂ ਨਹੀਂ ਮੰਨਦੀ ਸਰ? ਦਿੱਲੀ ਬਾਰਡਰ ਦੇ ਕਿਸਾਨ ਸ਼ਹੀਦ ਹੋਇਆ, ਉਹਨਾਂ ਨੂੰ ਕਿਉਂ ਨਹੀਂ ਮੰਨਦੇ ਸਰ? ਤੁਸੀਂ ਉੱਥੇ ਉਹਨਾਂ ਨੂੰ ਪਾਣੀ ਤੱਕ ਨਹੀਂ ਦਿੱਤਾ ਸਰ। ਖੁਦਕੁਸ਼ੀ ਕਰ ਰਿਹਾ ਕਰਜ਼ੇ ਥੱਲੇ ਦੱਬ ਕੇ, ਉਹਦੇ ਲਈ ਰਿਫਾਰਮਸ ਦੀ ਲੋੜ ਹੈ ਸਰ। ਧਾਲੀਵਾਲ ਸਾਹਿਬ ਮੈਨੂੰ ਪਹਿਲਾਂ ਇਸ ਗੱਲ ਦਾ ਜਵਾਬ ਦੇ ਦਿਓ ਸਰ। ਤੁਸੀਂ ਕਿਹਾ ਨਾ ਹਰ ਮੁੱਦੇ ਨੂੰ ਕਿਸਾਨਾਂ ਜੋੜਦੇ ਆ, ਦਿੱਲੀ ਬਾਰਡਰ ਦੇ ਕਿਸਾਨ ਸ਼ਹੀਦ ਹੋ ਰਹੇ ਆ, ਦਿੱਲੀ ਬਾਰਡਰ ਤੇ ਤੁਸੀਂ ਨਾ ਕਿਸਾਨਾਂ ਨੂੰ ਪਾਣੀ ਪੁੱਛਦੇ ਪਏ ਹੋ, ਨਾ ਤੁਸੀਂ ਉਹਨਾਂ ਨੂੰ ਮੈਡੀਕਲ ਸੁਵਿਧਾਵਾਂ ਦਿੰਦੇ ਪਏ ਹੋ, ਉਹ ਮਨੁੱਖੀ ਅਧਿਕਾਰਾਂ ਦਾ ਕਾਰਨ ਨਹੀਂ ਸਰ? ਦੇਖੋ ਜਿਹੜੀ ਚਿੱਠੀ ਆਈ ਹੈ ਉੱਪਰੋਂ, ਅੱਜ ਆਪਣਾ ਵਿਸ਼ਾ ਉਸ ਚਿੱਠੀ ਤੇ ਗੱਲ ਕਰਨਾ ਹੈ। ਧਾਲੀਵਾਲ ਸਾਹਿਬ ਤੁਸੀਂ ਮਨੁੱਖੀ ਅਧਿਕਾਰਾਂ ਦੇ ਕਾਨੂੰਨ ਦੀ ਗੱਲ ਕੀਤੀ ਹੈ ਸਰ, ਮਨੁੱਖੀ ਅਧਿਕਾਰਾਂ ਦੇ ਕਾਨੂੰਨ ਦੀ ਗੱਲ ਕੀਤੀ ਹੈ ਸਰ, ਤੁਸੀਂ ਮਨੁੱਖੀ ਅਧਿਕਾਰਾਂ ਦੇ ਕਾਨੂੰਨ ਦੀ ਹੋਰ ਗੱਲ ਕਰੋਗੇ ਸਰ? ਮੈਂ ਜੰਮੂ ਕਸ਼ਮੀਰ ਦੀ ਗੱਲ ਵੀ ਕਰੂੰਗਾ ਸਰ। ਫਿਰ ਪਾਸੇ ਵੀ ਤਰਕ ਸੰਗਤ ਨਹੀਂ ਕੇਪੀ, ਕਿਸੇ ਪਾਸੇ ਤਰਕ ਸੰਗਤ ਨਹੀਂ, ਸਾਨੂੰ ਉਸ ਚਿੱਠੀ ਤੇ ਗੱਲ ਕਰਨੀ ਚਾਹੀਦੀ। ਔਰ ਜਿਹੜਾ ਬਾਹਰਲੇ ਮਜ਼ਦੂਰਾਂ ਦਾ ਘਾਣ ਹੋ ਰਿਹਾ ਇੱਥੇ ਆਪਣੇ ਪੰਜਾਬ ਦੇ ਵਿੱਚ, ਇਹ ਸਾਨੂੰ ਸ਼ੋਭਦਾ ਨਹੀਂ। ਔਰ ਸਰ ਮੈਂ ਮੁੱਦੇ ਧਾਲੀਵਾਲ ਸਾਹਿਬ ਮੈਂ ਮੁੱਦੇ ਤੇ ਰਹਿਣਾ ਚਾਹੁੰਦਾ ਸੀ। ਤੁਸੀਂ ਮਨੁੱਖੀ ਅਧਿਕਾਰਾਂ ਦੇ ਕਾਨੂੰਨ ਦੀ ਗੱਲ ਕੀਤੀ ਹੈ ਸਰ, ਮਨੁੱਖੀ ਅਧਿਕਾਰਾਂ ਦੇ ਕਾਨੂੰਨ ਦੀ ਗੱਲ ਕੀਤੀ ਹੈ ਸਰ, ਮੈਂ ਜੰਮੂ ਕਸ਼ਮੀਰ ਦੀ ਵੀ ਗੱਲ ਕਰੂੰਗਾ। ਫਿਰ ਤੁਰੋ ਤੁਸੀਂ ਸਰ, ਕਿੱਥੇ ਤੁਰਦੇ ਹੋ ਬੋਲੋ? ਇਹ ਚਿੱਠੀ ਤੇ ਗੱਲ ਕਰਨੀ ਹੈ ਜਾਂ ਤੁਸੀਂ ਸਾਡੇ ਤੇ ਇਲਜ਼ਾਮ ਲਾਉਣੇ ਆ? ਪੰਜਾਬ ਦੇ ਮਸਲੇ ਦੀ ਗੱਲ ਹੈ, ਚਿੱਠੀ ਪੰਜਾਬ ਨੂੰ ਆਈ ਹੈ, ਜਵਾਬ ਆਪਾਂ ਪੰਜਾਬ ਸਰਕਾਰ ਤੋਂ ਮੰਗਣਾ ਹੈ, ਤੁਸੀਂ ਜਵਾਬ ਮੇਰੇ ਤੋਂ ਮੰਗ ਰਹੇ ਹੋ। ਚਲੋ ਠੀਕ ਹੈ ਧਾਲੀਵਾਲ ਸਾਹਿਬ ਤੁਸੀਂ ਜਵਾਬ ਮੇਰੇ ਤੋਂ ਮੰਗਣੇ ਸ਼ੁਰੂ ਹੋ ਗਏ ਸੀ, ਮੈਂ ਤਾਂ ਤੁਹਾਨੂੰ ਸਵਾਲ ਕਰ ਰਿਹਾ ਸੀਗਾ। ਬਲੀਵਾਲ ਜੀ, ਤੁਹਾਡਾ ਕਿਰਤ ਮੰਤਰਾਲਾ ਕੀ ਕਰਦਾ ਪਿਆ ਸਰ? ਐਡੀ ਵੱਡੀ ਘਟਨਾ ਵਾਪਰਦੀ ਪਈ ਹੈ, ਤੁਸੀਂ ਸੁੱਤੇ ਪਏ ਹੋ ਬਲੀਵਾਲ ਜੀ? ਜਿਸ ਹਿਸਾਬ ਨਾਲ ਚਿੱਠੀ ਆਈ ਹੈ ਉਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਅਸੀਂ ਸੁੱਤੇ ਪਏ ਹਾਂ। KP ਜੀ ਸਬਜੈਕਟ ਦੇਖਿਓ ਜਰਾ ਕੀ ਲਿਖਿਆ, ਮੈਂ ਪੜ੍ਹ ਲਿਆ ਜੀ। ਇੰਡੀਅਨ ਨੈਸ਼ਨਲਸ ਵਰਕਿੰਗ ਐਸ ਬੌਂਡਿਡ ਲੇਬਰ ਇਨ ਦਾ ਬਾਰਡਰ ਵਿਲੇਜਸ। ਮੈਨੂੰ ਇਹ ਦੱਸੋ, ਪਾਕਿਸਤਾਨ ਤੋਂ ਆ ਕੇ ਕੋਈ ਲੇਬਰ ਕੰਮ ਕਰਦੀ ਹੈ ਹਿੰਦੁਸਤਾਨ ਦੇ ਵਿੱਚ? ਕੀ ਬਣਾਉਣਾ ਚਾਹੁੰਦੇ ਹੋ ਪੰਜਾਬ ਨੂੰ ਤੁਸੀਂ? ਮੈਨੂੰ ਤਾਂ ਸਮਝੋ ਬਾਹਰ ਹੈ, ਕਿਹਾ ਜਿਹਾ ਡਿਪਟੀ ਸੈਕਟਰੀ ਇਹਨਾਂ ਨੇ ਰੱਖਿਆ ਹੋਇਆ ਤੇ ਇੰਡੀਅਨ ਨੈਸ਼ਨਲਸ ਕਰਕੇ ਕਰ ਰਿਹਾ? ਉਹ ਪੰਜਾਬ ਇੰਡੀਆ ਦਾ ਹਿੱਸਾ ਹੀ ਆ ਭਾਈ, ਲੇਬਰ ਆਉਦੀ ਆ। ਸਾਡਾ 5,000 ਕਰੋੜ ਰੁਪਏ ਦਾ ਜਿਹੜਾ ਝੋਨੇ ਦੀ ਲਗਵਾਈ ਤੇ ਕਣਕ ਦੀ ਵਾਢੀ ਵੇਲੇ ਕਣਕ ਆਉਂਦੇ ਨੇ ਲੇਬਰ, ਸਾਡੀ ਮਹੀਨੇ ਡੇਢ ਮਹੀਨੇ ਲਈ 5,000 ਕਰੋੜ ਰੁਪਇਆ ਲੈ ਜਾਂਦੇ ਸਾਡੇ ਕੋਲੋਂ। ਫਿਰ 30,000 ਕਰੋੜ ਦੀ ਲੇਬਰ, 25 ਤੋਂ 30,000 ਕਰੋੜ ਰੁਪਏ ਦੀ ਲੇਬਰ ਸਾਡੀ ਜਿਹੜੀ ਇੰਡਸਟਰੀ ਨਾਲ ਕੰਮ ਕਰਦੀ ਆ ਉਹ ਲੈ ਜਾਂਦੀ ਆ। ਉਦੋਂ ਸੁਰੱਖਿਆ ਦਾ ਮੇਰੇ ਹਿਸਾਬ ਨਾਲ ਤਾਂ ਇਸ਼ੂ ਹੋਰ ਤੋਂ ਹੀ ਕੰਸਰਨ ਕਰ ਲੈਣਾ ਚਾਹੀਦਾ ਇਹਨਾਂ ਨੂੰ। ਹੈਲੋ, ਚਲੋ ਹਾਂਜੀ ਹਾਂਜੀ ਆਵਾਜ਼ ਆ ਰਹੀ ਹੈ ਜੀ? ਹਾਂਜੀ ਬਲੀਵਾਲ ਜੀ ਆ ਰਹੀ ਆ ਰਹੀ ਆਵਾਜ਼। ਹਾਂ
ਤੇ ਉਸ ਅਕੋਰਡਿੰਗ ਦੇਖਿਆ ਜਾਵੇ ਮੈਨੂੰ ਤਾਂ ਬਹੁਤ ਵੱਡੀ ਹੈਰਾਨੀ ਹੋਈ ਕਿ ਡਿਪਟੀ ਸੈਕਟਰੀ ਇਹ ਜੀ ਚੀਜ਼ ਲਿਖ ਰਿਹਾ ਮੈਨੂੰ ਅੱਜ ਬਹੁਤ ਬਿਹਾਰ ਦੇ ਲੋਕ ਕਿੰਨੇ ਸਾਲਾਂ ਤੋਂ ਇੱਥੇ ਆ ਰਹੇ ਨੇ ਯੂਪੀ ਦੇ ਲੋਕ ਕਿੰਨੇ ਸਾਲਾਂ ਤੋਂ ਇੱਥੇ ਆ ਰਹੇ ਨੇ ਵੈਸਟ ਬੰਗਾਲ ਦੇ ਜਿਹੜੇ ਚੀਫ ਸੈਕਟਰੀ ਆ ਉਹਨੂੰ ਕੰਸਰਨ ਕੀਤਾ ਗਿਆ ਛੱਤੀਸਗੜ੍ਹ ਵਾਲਿਆਂ ਨੂੰ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਅੱਗੇ ਇਲੈਕਸ਼ਨ ਬੀਜੇਪੀ ਦੇ ਬੁਲਾਰੇ ਨੇ ਇੱਕ ਸਵਾਲ ਕੀਤਾ ਕਿ ਹਰ ਮੁੱਦੇ ਨੂੰ ਕਿਸਾਨ ਨਾਲ ਜੋੜਨਾ ਆਦਤ ਹੋ ਗਈ ਹੈ ਮੀਡੀਆ ਦੀ ਵੀ ਤੇ ਵਿਰੋਧੀ ਧਿਰਾਂ ਦੀ ਵੀ, ਪਰ ਸਾਡੇ ਕੋਲ ਕਿਸਾਨ ਆਗੂ ਵੀ ਬੈਠਾ, ਉਹਨਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਉਹ ਸਰਹੱਦੀ ਇਲਾਕੇ ਨੂੰ ਬਿਲੋਂਗ ਕਰਦੇ ਆ, ਉੱਥੋਂ ਕਿੰਨੇ ਮਾਮਲੇ ਸਾਹਮਣੇ ਆਏ ਆ, ਕੀ ਇਹਨਾਂ ਨੂੰ ਪਤਾ ਜਾਂ ਸਰਕਾਰ ਦੇ ਇਹਨਾਂ ਇਲਜ਼ਾਮਾਂ ਵਾਲੀ ਚਿੱਠੀ ਦਾ ਉਹ ਜਵਾਬ ਕੀ ਦੇ ਰਹੇ ਨੇ। ਵਾਪਸ ਆ ਰਹੇ ਅਸਲ ਅਸੀਂ ਇਹ ਪੁੱਛ ਰਹੇ ਹਾਂ ਕੇਂਦਰ ਦਾ ਬੰਧੂਆਂ ਮਜ਼ਦੂਰੀ ਵਾਲਾ ਚਿੱਠੀ ਬਾਹ ਕਿਸਾਨ ਸੰਘਰਸ਼ ਨੂੰ ਕਿਹੜੀ ਹੱਦ ਵੱਲ ਲਿਜਾ ਰਿਹਾ। ਹਰਨੇਕ ਸਿੰਘ ਜੀ, ਤੁਸੀਂ ਸਰ ਹਰ ਮੁੱਦੇ 'ਤੇ ਕੇਂਦਰ ਸਰਕਾਰ ਦੇ ਉੱਤੇ ਇਲਜ਼ਾਮ ਲਾਉਣ ਲੱਗ ਪੈਂਦੇ ਹੋ, ਉਹਨਾਂ ਨੇ ਸਰ ਪੂਰੀ ਰਿਪੋਰਟ ਦਿੱਤੀ ਹੈ BSF ਨੇ। ਹਰਨੇਕ ਸਿੰਘ ਜੀ, ਤੁਸੀਂ ਉਸ ਖੇਤਰ ਵਿੱਚ ਰਹਿੰਦੇ ਹੋ ਫਿਰੋਜ਼ਪੁਰ ਬੋਰਦਾਂ ਦੇ ਵਿੱਚ ਜ਼ਿਕਰ ਕੀਤਾ ਗਿਆ। ਹਰਨੇਕ ਸਿੰਘ ਜੀ, ਹਾਂਜੀ ਹਾਂਜੀ, ਜੋ BJP ਦੇ ਬੁਲਾਰੇ ਨੇ ਕਿਹਾ, ਇਉਂ ਲੱਗਦਾ ਕਿ ਜੋ ਵਿਰੋਧੀ ਧਿਰਾਂ ਬੋਲਦੀਆਂ ਪਈਆਂ, ਜੋ ਸਾਡੇ ਵਰਗਾ ਮੀਡੀਆ ਬੋਲਦਾ ਪਿਆ, ਤੁਸੀਂ ਉਹਨਾਂ ਨਾਲ ਖੜੇ ਹੋ ਹਰਨੇਕ ਸਿੰਘ ਜੀ? ਵੇਖੋ ਜੀ, ਸਾਡੇ ਇਹ ਆਪਣਾ BJP ਦੇ ਬੁਲਾਰੇ ਸਾਥੀ ਬੈਠੇ ਨੇ, ਕਿਸਾਨ ਵਿੰਗ ਦੇ ਆਗੂ ਨੇ। ਮੈਂ ਇਹ ਕਹਿਣਾ ਚਾਹੁੰਦਾ ਕਿ BJP ਵਾਲੇ ਹੁਣ ਇਕੱਲੇ ਕੱਪੜੇ ਪਰਵਾ ਕੇ ਨੰਗੇ ਨਹੀਂ ਹੋ ਰਹੇ, ਜਿਹੜੀਆਂ ਇਹਨਾਂ ਦੀਆਂ ਕਿਸਾਨਾਂ ਨੇ ਕੱਪੜੇ ਪਰਵਾ ਕੇ ਤਾਂ ਨੰਗੇ ਹੋ ਹੀ ਰਹੇ ਨੇ, ਨਾਲ ਦੀ ਨਾਲ ਇਹਨਾਂ ਦਾ ਕਿਰਦਾਰ ਵੀ ਨੰਗਾ ਹੋ ਰਿਹਾ। ਕਿੰਨੇ ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਰਿਪੋਰਟ ਪੰਜਾਬ ਸਰਕਾਰ ਨੂੰ ਭੇਜ ਕੇ ਕਾਰਵਾਈ ਦੀ ਮੰਗ ਕੀਤੀ ਗਈ, ਨੰਬਰ 1। ਇੰਨੇ ਸਾਲਾਂ 'ਚ ਪਹਿਲੀ ਵਾਰੀ ਕਿਉਂ? ਨੰਬਰ 2, ਬਿਹਾਰ ਔਰ ਯੂਪੀ ਕਿਸਾਨਾਂ ਦੀ ਹਾਲਤ ਕੀਤੀ ਕਿੰਨੇ, ਕਿ 10-10 ਕਿੱਲਿਆਂ ਦੇ ਮਾਲਕ ਬਿਹਾਰ ਤੇ ਯੂਪੀ ਦੇ ਕਿਸਾਨਾਂ ਨੂੰ ਪੰਜਾਬ 'ਚ ਲੇਬਰ ਕਰਨ ਲਈ ਆਉਣਾ ਪੈ ਰਿਹਾ ਹੈ। ਪੰਜਾਬ ਦੇ ਵਿੱਚ 2 ਕਿੱਲੇ ਦੇ ਕਿਸਾਨਾਂ ਦਾ ਝੋਨਾ, 10 ਕਿੱਲੇ ਦਾ ਮਾਲਕ ਬਿਹਾਰ ਦਾ ਕਿਸਾਨ ਆ ਕੇ ਲਾ ਰਿਹਾ। ਨੰਬਰ 3, ਵੇਖੋ ਜੀ, ਗੱਲ ਸਪਸ਼ਟ ਹੈ, ਯੂਪੀ ਤੇ ਬਿਹਾਰ ਵਿੱਚ ਇਲੈਕਸ਼ਨ ਹੋਣੇ ਨੇ। ਜਿਹੜਾ ਇਸ ਕਿਸਾਨ ਸੰਘਰਸ਼ ਨੇ ਅਫੈਕਟ ਕੀਤਾ ਹੈ ਬੰਗਾਲ ਦੇ ਵਿੱਚ, BJP ਸਾਫ ਵੇਖ ਰਹੀ ਹੈ ਕਿ ਆਉਣ ਵਾਲੇ ਸਮੇਂ 'ਚ ਜਦੋਂ ਇਲੈਕਸ਼ਨ ਹੋਏ 2022 'ਚ, ਇਸ ਮੋਰਚੇ ਨੇ ਅਫੈਕਟ ਕਰਨਾ ਹੀ ਕਰਨਾ ਇਹਨਾਂ 2 ਰਾਜਾਂ ਦੀ ਸਟੇਟ ਦੇ ਵਿੱਚ ਇਲੈਕਸ਼ਨ ਨੂੰ। ਸੋ ਉਸ ਅਫੈਕਟ ਤੋਂ ਬਚਣ ਲਈ BJP ਦਾ ਕਿਰਦਾਰ ਨੰਗਾ ਹੋ ਗਿਆ। ਕਦੇ ਧਰਮ ਦੇ ਨਾਂ ਤੇ ਲੜਾਉਂਦੇ ਨੇ, ਕਦੇ ਜਾਤ ਦੇ ਨਾਂ ਤੇ ਲੜਾਉਂਦੇ ਨੇ, ਕਦੇ ਪਹਿਰਾਵੇ ਦੇ ਨਾਂ ਤੇ ਲੜਾਉਂਦੇ ਨੇ, ਕਦੇ ਖਾਣ ਪੀਣ ਦੇ ਨਾਂ ਤੇ ਲੜਾਉਂਦੇ ਨੇ। ਅੱਜ ਸਾਨੂੰ ਬਿਹਾਰ ਤੇ ਯੂਪੀ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਲੜਾਉਣ ਦੀ ਕੋਸ਼ਿਸ਼ ਹੈ। ਠੀਕ, ਸੋ ਡਰ ਆ ਗਿਆ, BJP ਡਰ ਗਈ ਕਿ ਇਹ ਜਿਹੜਾ ਹਰਨੇਕ ਸਿੰਘ ਜੀ, ਤੁਸੀਂ ਕਹਿ ਸਕਦੇ ਹੋ BJP ਡਰ ਗਈ, ਤੁਸੀਂ ਇਹ ਕਹਿ ਸਕਦੇ ਹੋ ਤੁਹਾਡੇ 'ਚ ਫੁੱਟ ਪਾਉਣ ਦੀ ਕੋਸ਼ਿਸ਼ ਹੈ, ਪਰ ਜਿਹੜੀ ਸਰ 58 ਵਾਲੀ ਗਿਣਤੀ ਲਿਖੀ ਹੈ ਸਰ, ਉਹਦਾ ਸੱਚ ਤਾਂ ਕੋਈ ਹੋਊਗਾ ਹਰਨੇਕ ਸਿੰਘ ਜੀ? ਵੇਖੋ ਜੀ, ਇਹਦੇ 'ਚ ਲਿਖਿਆ ਕਿ ਸਾਲ 19 ਤੇ 20 2 ਸਾਲਾਂ ਦੀ ਗਿਣਤੀ ਹੈ। ਠੀਕ ਹੈ, ਪੰਜਾਬ ਕਿੰਨਾ ਵੱਡਾ ਹੈ, ਕਿੰਨੀ ਵੱਡੀ ਪੱਧਰ ਤੇ ਇੱਥੇ ਲੇਬਰ ਹੁੰਦੀ ਹੈ। ਮੈਂ ਕਹਿੰਦਾ ਇਹ ਅੰਕੜਾ ਠੀਕ ਹੋ ਸਕਦਾ ਹੈ, ਅਸੀਂ ਇਹਦੇ 'ਤੇ ਕੋਈ ਬਹਿਸ ਨਹੀਂ ਕਰਦੇ ਕਿ ਇੱਕ ਵੀ ਕੇਸ ਪੰਜਾਬ 'ਚ ਹੈ ਹੀ ਨੀਗਾ, ਕੋਈ ਇੱਕਾ ਦੁੱਕਾ ਕੇਸ ਪੰਜਾਬ 'ਚ ਹੋ ਸਕਦੇ ਨੇ, ਹੈਗੇ ਨੇ, ਪਰ ਉੱਥੇ ਸਿਰਫ ਬਿਹਾਰੀ ਮਜ਼ਦੂਰਾਂ ਦਾ ਜਾਂ ਯੂਪੀ ਦੇ ਮਜ਼ਦੂਰਾਂ ਦਾ ਸਵਾਲ ਬਿਲਕੁਲ ਨਹੀਂ ਹੈਗਾ। ਉਹਦੇ 'ਚ ਪੰਜਾਬੀ ਵੀ ਮਜ਼ਦੂਰ ਵਲੇ ਜਾਂਦੇ ਨੇ, ਬਿਹਾਰੀ ਵੀ ਤੇ ਯੂਪੀ ਦੇ ਵੀ, ਪਰ ਉਹ ਪੂਰੇ ਪੰਜਾਬ ਦੇ ਵਿੱਚ ਕੋਈ ਇੱਕਾ ਦੁੱਕਾ ਕੇਸ ਹੋ ਸਕਦੇ ਨੇ। ਪਰ ਇਸ ਚਿੱਠੀ ਦਾ ਮਤਲਬ ਸਾਫ ਤੇ ਸਾਫ ਇਹ ਜਚਾਉਣਾ ਹੈ ਕਿ ਪੰਜਾਬ ਦੇ ਲੋਕ ਨਸ਼ਾ ਵੇਚ ਕੇ ਯੂਪੀ ਤੇ ਬਿਹਾਰ ਦੇ ਲੋਕਾਂ ਦੀ ਲੁੱਟ ਕਰਦੇ ਨੇ, ਇਹ ਕਹਿਣਾ। ਹਰਨੇਕ ਸਿੰਘ ਜੀ, ਉਹਨਾਂ ਨੇ ਸਵਾਲ ਸਰਕਾਰ ਤੋਂ ਪੁੱਛਿਆ, ਸਰ ਤੁਸੀਂ ਕਿਉਂ ਬੋਲਦੇ ਪਏ ਹੋ, ਸਰਕਾਰ ਜਵਾਬ ਦੇ ਦੂਗੀ ਨਾ ਆਪੇ, ਤੁਸੀਂ ਕਿਉਂ ਭੜਕ ਗਏ ਹੋ? ਹਰਨੇਕ ਸਿੰਘ ਜੀ, ਨਹੀਂ ਜੀ, ਅਸੀਂ ਮੁੱਖ ਤੇ ਮੁੱਖ ਪਾਰਟੀ ਆ ਉਹਦੇ ਵਿੱਚ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਇਹਨਾਂ ਤਿੰਨਾਂ ਜਿਹੜੇ ਜ਼ਿਲ੍ਹੇ ਨੇ, ਇਹਨਾਂ ਦੇ ਕਿਸਾਨ ਮਜ਼ਦੂਰਾਂ ਨੂੰ ਬੰਧਵਾ ਮਜ਼ਦੂਰ ਬਣਾ ਕੇ ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਕਰਦੇ ਨੇ। ਉਹ ਮੈਨੂੰ ਤਾਂ ਸ਼ਰਮ ਆਉਣੀ ਚਾਹੀਦੀ BJP ਵਾਲਿਆਂ ਨੂੰ, ਤੁਹਾਡੇ ਕੋਲੋਂ ਮੂੰਹੋਂ ਤਾਂ ਮਨੁੱਖੀ ਅਧਿਕਾਰ ਜਾਂ ਸ਼ਬਦ ਨਿਕਲਣਾ ਹੀ ਨਹੀਂ ਚਾਹੀਦਾ, ਸ਼ਰਮ ਨਾਲ ਡੁੱਬ ਕੇ ਮਰ ਜਾਓ। ਠੀਕ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹੋ? ਠੀਕ ਠੀਕ, ਮੈਂ ਵਾਪਸ ਆਉਂਗਾ। ਗੁਜਰਾਤ ਦੇ ਵਿੱਚ ਹੋਇਆ, ਜੋ ਦਿੱਲੀ ਦੇ ਵਿੱਚ ਹੋਇਆ, ਅਸੀਂ ਕੱਲ, ਮੈਨੂੰ ਅੱਜ ਬਹੁਤ ਗੁੱਸਾ ਹੈ,
ਅਸੀਂ ਕੱਲ ਆਪਦਾ 34 ਸਾਲ ਦਾ ਨੌਜਵਾਨ ਸਾਥੀ ਦਾ ਸੰਸਕਾਰ ਕਰਕੇ ਆਏ 34 ਸਾਲ ਦੇ ਜਿਹੜਾ ਟੀਕਰੀ ਬਾਰਡਰ ਤੇ ਹਾਰਟ ਅਟੈਕ ਹੋਇਆ ਹੈ ਮੌਕੇ ਤੇ ਅਸੀਂ ਇਲਾਜ ਨਹੀਂ ਕਰਾ ਸਕੇ ਕਿਤੋਂ ਇਲਾਜ ਨਹੀਂ ਮਿਲਿਆ ਦੋ ਬੱਚੇ ਨੇ ਉਹਦੇ ਇੱਕ ਘਰ ਵਾਲੀ ਪਿੱਛੇ ਛੱਡ ਗਿਆ ਮੈਨੂੰ ਬਹੁਤ ਅੱਜ ਮੈਂ ਰੰਜ ਚ ਜੇ ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਬੀਜੇਪੀ ਨੂੰ ਕਿਸੇ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਲੱਗਿਆ ਠੀਕ ਠੀਕ ਅਹਿਬਾਬ ਗਰੇਵਾਲ ਜੀ ਅਹਿਬਾਬ ਗਰੇਵਾਲ ਜੀ ਸਰਕਾਰ ਨੇ ਜਵਾਬ ਦੇਣਾ ਸਰ ਸਰਕਾਰ ਨੂੰ ਚਿੱਠੀ ਆਈ ਹੈ ਤੁਸੀਂ ਵਿੱਚ ਕਿਉਂ ਕੁੱਝ ਸਰ ਅਸੀਂ ਸਿਰਫ ਇਸ ਲਈ ਬੋਲ ਰਹੇ ਹਾਂ ਕਿਉਂਕਿ ਜੇ ਤੁਸੀਂ ਹੋਲਿਸਟਿਕਲੀ ਦੇਖੋ ਬੀਜੇਪੀ ਸਿਰਫ ਇੱਕ ਕੰਮ ਕਰ ਰਹੀ ਹੈ ਡਿਵਾਈਡ ਐਂਡ ਰੂਲ ਦੀ ਪਾਲਿਸੀ ਇਖਤਿਆਰ ਕਰ ਰਹੀ ਹੈ ਇਹ ਜੇ ਮੈਂ ਇਤਿਹਾਸ ਦਾ ਸਟੂਡੈਂਟ ਹਾਂ ਹਿਸਟਰੀ ਰਿਪੀਟਸ ਇਟਸੈਲਫ ਇਹ ਗੱਲ ਇਹ ਹੈ ਕਿ ਜਿਹੜੇ ਬੋਰਡ ਆਫ ਡਾਇਰੈਕਟਰਸ ਨੇ ਉਹਨਾਂ ਨੂੰ ਜਿਵੇਂ ਇਤਿਹਾਸ 'ਚ ਈਸਟ ਇੰਡੀਆ ਕੰਪਨੀ ਜਵਾਬ ਦਿੰਦੀ ਸੀ ਬੜੀ ਬਦਕਿਸਮਤ ਦੀ ਗੱਲ ਹੈ ਕਿ ਇੱਕ ਲੋਕਤਾਂਤਰਿਕ ਸਰਕਾਰ ਜਿਹੜੀ ਕਿ ਚੁਣੀ ਹੋਈ ਦੇਸ਼ ਦੇ ਲੋਕਾਂ ਨੇ ਸਰਕਾਰ ਅੱਜ ਕਿਸੇ ਵੀ ਹਾਲ 'ਚ ਵਰਲਡ ਦੇ ਸਭ ਤੋਂ ਵੱਡੇ ਪ੍ਰੋਟੈਸਟ ਨੂੰ ਤੋੜਨ ਲਈ ਪਹਿਲਾਂ ਖਾਲਿਸਤਾਨੀ ਫਿਰ ਨਕਸਲੀ ਫਿਰ ਅਰਬਨ ਨਕਸਲ ਤੇ ਹੁਣ ਉਹੀ ਕਿਸਾਨਾਂ ਨੂੰ ਇਹ ਸਲੇਵ ਹੋਲਡਰ ਬਣਾ ਰਹੇ ਨੇ ਸਾਨੂੰ ਤਕਲੀਫ ਇਹ ਹੈ ਕਿ ਪੰਜਾਬ ਦੇ ਕਿਸਾਨ ਨੂੰ ਬਦਨਾਮ ਕੀਤਾ ਜਾ ਰਿਹਾ 58 ਕੇਸ ਹੋਏ BSF ਨੇ ਫੜੇ 2 ਸਾਲਾਂ 'ਚ ਐਡੀ ਵੱਡੀ ਥਾਂ 'ਚ ਜੇ ਕੇਸ ਫੜੇ ਜੇ ਐਡਾ ਰੌਲਾ ਸੀ ਤੁਸੀਂ ਕਦੇ ਨਹੀਂ ਬੋਲੇ ਤੁਸੀਂ ਬੋਲੇ ਉਦੋਂ ਜਦੋਂ ਤੁਹਾਨੂੰ ਇਹ ਸਮਝ ਆ ਗਿਆ ਕਿ ਹੁਣ ਕਿਸਾਨ ਬੈਕਆਊਟ ਨਹੀਂ ਕਰ ਰਹੇ ਤੁਸੀਂ ਡਿਵਾਈਡ ਕਰ ਰਹੇ ਹੋ ਸੈਕਿੰਡਲੀ ਜਿਹੜੇ ਪੂੰਜੀਪਤੀਆਂ ਨੇ ਇੰਨਾ ਪੈਸਾ ਇੱਥੇ ਲਾਇਆ ਉਹ ਹੁਣ ਇਹਨਾਂ ਦੇ ਗਲ ਗੂਠਾ ਦੇ ਰਹੇ ਨੇ ਕਿ ਭਾਈ ਅਸੀਂ ਐਡਾ ਇਨਫਰਾਸਟ੍ਰਕਚਰ ਖੜਾ ਕੀਤਾ ਤੁਸੀਂ ਇਹ ਕਿਸਾਨਾਂ ਨੂੰ ਘਰਾਂ 'ਚ ਵਾੜੋ ਅਸੀਂ ਆਪਣਾ ਪੈਸਾ ਬਣਾਉਣਾ ਸ਼ੁਰੂ ਕਰੀਏ ਅਸੀਂ ਇੰਨੀ ਜ਼ਿਆਦਾ ਇਨਵੈਸਟਮੈਂਟ ਕੀਤੀ ਹੈ ਪੰਜਾਬ ਤੇ ਹਰਿਆਣੇ 'ਚ ਅਸੀਂ ਆਪਣੀ ਵਸੂਲੀ ਵੀ ਕਰਨੀ ਹੈ ਸੋ ਉਹਦੇ ਲਈ ਇਹ ਕਿਸੇ ਵੀ ਹੱਦ ਤੱਕ ਗਿਰਨ ਨੂੰ ਤਿਆਰ ਨੇ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਨੇ ਮੈਨੂੰ ਤਾਂ ਤਕਲੀਫ ਇਸ ਗੱਲ ਦੀ ਹੈ ਸਰ ਸਭ ਤੋਂ ਵੱਡੀ ਤਕਲੀਫ ਇਸ ਗੱਲ ਦੀ ਹੈ ਕਿ ਉਹ ਪੰਜਾਬ ਤੇ ਹਰਿਆਣਾ ਜਿਹੜਾ ਕਿ ਦੇਸ਼ ਲਈ ਸਪੈਸ਼ਲੀ ਪੰਜਾਬ ਦੇਸ਼ ਲਈ ਇੱਕ ਮਾਡਲ ਬਣਿਆ ਸੀ ਕਿ ਜਦੋਂ ਲੋਕਡਾਊਨ ਲੱਗਿਆ ਸੀ ਪੰਜਾਬ 'ਚ ਕੋਈ ਮਜ਼ਦੂਰ ਭੁੱਖਾ ਨਹੀਂ ਮਰਿਆ ਸੀ ਪੰਜਾਬ 'ਚ ਮਜ਼ਦੂਰ ਬੈਠੇ ਸੀ ਉਹਨਾਂ ਨੂੰ ਜ਼ਿਮੀਂਦਾਰਾਂ ਨੇ ਸ਼ਹਿਰ ਵਾਲੇ ਦੇ ਖਾਸ ਤੌਰ ਤੇ ਜ਼ਿਮੀਂਦਾਰਾਂ ਨੇ ਘਰੇ ਬਿਠਾ ਬਿਠਾ ਲੇਬਰ ਨੂੰ ਪੈਸੇ ਦਿੱਤੇ ਰੋਟੀ ਖਵਾਈ ਉਹਨਾਂ ਤੇ ਹੁਣ ਇਹ ਇਲਜ਼ਾਮ ਲਾ ਰਹੇ ਆ ਸਿਰਫ ਇਸ ਲਈ ਕਿਉਂਕਿ ਕਿਸਾਨ ਸੰਗਠਿਤ ਹੋ ਗਿਆ ਤੇ ਯੂਪੀ ਬਿਹਾਰ ਤੋਂ ਇਹਨਾਂ ਦੀ ਮਦਦ 'ਚ ਆਵਾਜ਼ ਆਉਣ ਲੱਗ ਗਈ ਠੀਕ ਹੈ ਕੁਲਦੀਪ ਸਿੰਘ ਧਾਲੀਵਾਲ ਮੈਂ ਪੰਜਾਬ ਸਰਕਾਰ ਦੀ ਹਮਾਇਤ ਵਿੱਚ ਨਹੀਂ ਖੜਾ ਸਰ ਜਵਾਬ ਲਓ ਉਹਨਾਂ ਤੋਂ ਚਿੱਠੀਆਂ ਜਾਰੀ ਕਰੋ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਮੈਨੂੰ ਇੱਕ ਚੀਜ਼ ਦੱਸ ਦਿਓ ਸਰਹੱਦੀ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਇਲਮ ਹੈਗਾ ਤੁਹਾਨੂੰ ਉਹ ਤੁਹਾਡੇ ਰਹਿਮੋ ਕਰਮ ਤੇ ਸਰ ਆਪਦੇ ਖੇਤਾਂ ਵਿੱਚ ਜਾਂਦੇ ਆ ਪਤਾ ਤੁਹਾਨੂੰ ਇਸ ਬਾਰੇ ਧਾਲੀਵਾਲ ਸਾਹਿਬ ਕਿ ਨਹੀਂ ਪਤਾ ਸਰ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਸਰ ਉਹਨਾਂ ਤੋਂ ਜਾਗਰੂਕ ਕਰ ਲਓ ਪਹਿਲਾਂ ਉਹਨਾਂ ਤੋਂ ਪੁੱਛ ਲਓ ਤੁਸੀਂ ਦੂਜੀਆਂ ਸਟੇਟਸ ਨੂੰ ਆਰਡਰ ਕਰਤੇ ਆ ਭਾਈ ਮਜ਼ਦੂਰਾਂ ਨੂੰ ਜਾਗਰੂਕ ਕਰੋ ਮੈਂ ਸਰਹੱਦ ਦੇ ਉੱਤੇ ਤੂੜੀ ਵਾਲੀ ਮਸ਼ੀਨ ਨਾਲ ਤੂੜੀ ਬਣਾਉਂਦਾ ਰਿਹਾ ਔਰ ਮੈਨੂੰ ਸਾਰੀਆਂ ਮੁਸ਼ਕਲਾਂ ਦਾ ਪਤਾ ਹੈ ਮੈਂ ਸਰਦਾਰ ਹਰਨੇਕ ਸਿੰਘ ਬੋਲ ਰਹੇ ਸੀ ਇਦੋਂ ਪਹਿਲਾਂ ਮੈਂ ਉਹਨਾਂ ਨੂੰ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ ਕਿ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਨਾ ਵੀ ਆਪ ਖੁਦ ਮੰਨਿਆ ਕਿ ਘਟਨਾਵਾਂ ਹੈਗੀਆਂ ਔਰ ਗਰੇਵਾਲ ਸਾਹਿਬ ਵੀ ਹੁਣ ਬੋਲੇ ਆ ਕਿ ਜਿਹੜੀਆਂ ਆ ਇੰਨੀਆਂ ਨੰਬਰ ਆਫ ਜਿਹੜੇ ਕੇਸਿਸ ਆ ਉਹ ਸਾਹਮਣੇ ਆਏ ਆ ਆਪਾਂ ਪਹਿਲਾਂ ਉਹਨਾਂ ਨੂੰ ਚੱਕ ਲਈਏ ਆਪਾਂ ਬਾਕੀ ਗੱਲ ਨੂੰ ਛੱਡ ਦਈਏ ਔਰ ਇਸ ਨੂੰ ਆ ਰਹੇ ਬਾਬ ਜੀ ਆ ਰਹੇ ਬਿਨਾਂ ਗੱਲ ਤੋਂ ਖੇਤੀਬਾੜੀ ਬਿੱਲ ਨਾਲ ਜੋੜਨਾ ਬਿਨਾਂ ਗੱਲ ਤੋਂ ਜਿਵੇਂ ਸਰਦਾਰ ਹਰਨੇਕ ਸਿੰਘ ਕਹਿੰਦੇ ਜੀ ਅਸੀਂ ਤਾਂ ਪਾਰਟੀ ਹੈ ਉਹ ਭਾਈ ਪਾਰਟੀ ਪੰਜਾਬ ਸਰਕਾਰ ਹੈ ਔਰ ਉਹਦੇ 'ਚ ਕੋਈ ਯੂਪੀ ਬਿਹਾਰ ਨਹੀਂ ਲਿਖਿਆ ਹੋਇਆ ਹੁਣੇ ਬਲਿਆਂ ਵਾਲੀ ਸਾਹਿਬ ਨੇ ਖੁਦ ਕਿਹਾ ਵੀ ਇੰਡੀਅਨ ਸਿਟੀਜ਼ਨਸ ਨਾਲ ਇੰਡੀਆ ਦੇ ਵਿੱਚ ਇੱਕ ਮਿੰਟ ਇੱਕ ਮਿੰਟ ਬਲਿਆਂ ਇੱਕ ਮਿੰਟ ਧਾਲੀਵਾਲ ਸਾਹਿਬ ਇੱਕ ਮਿੰਟ ਪਲੀਜ਼ ਇੱਕ ਮਿੰਟ ਧਾਲੀਵਾਲ ਸਾਹਿਬ ਇੱਕ ਮਿੰਟ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਇੱਕ ਮਿੰਟ ਰੁਕ ਜਾਓ ਸਰ ਧਾਲੀਵਾਲ ਸਾਹਿਬ ਰੁਕ ਜਾਓ ਧਾਲੀਵਾਲ ਸਾਹਿਬ ਇਹ ਲਿਖਿਆ ਹੋਇਆ ਚਿੱਠੀ ਦੇ ਵਿੱਚ ਕਾਪੀ ਕਿਹਨੂੰ ਕੀਤਾ ਗਿਆ ਤੁਸੀਂ ਪੜ੍ਹ ਲਓ ਸਰ ਪੂਰੀ ਚਿੱਠੀ ਦਾ ਪੜ੍ਹੋ ਨਾ ਥੱਲੇ ਕਿਹਨੂੰ ਕਾਪੀ ਕੀਤਾ ਮੈਂ ਪੜ੍ਹ ਕੇ ਸੁਣਾਵਾਂ ਸਰ ਕਿਹੜੀਆਂ ਸਟੇਟਸ ਹੈ ਦੱਸਾਂ ਪੜ੍ਹ ਕੇ ਸਰ ਬਿਹਾਰ ਯੂਪੀ ਵੈਸਟ ਬੰਗਾਲ ਛੱਤੀਸਗੜ੍ਹ ਝਾਰਖੰਡ ਮੱਧ ਪ੍ਰਦੇਸ਼ ਓਡੀਸ਼ਾ ਇਹ ਸਾਰਾ ਲਿਖਿਆ ਸਰ ਪੜ੍ਹ ਲਓ ਦੁਬਾਰਾ ਪੜ੍ਹ ਲਓ ਸਰ ਚਿੱਠੀ ਧਾਲੀਵਾਲ ਸਾਹਿਬ ਤੁਹਾਨੂੰ ਪਈ ਆ ਧਾਲੀਵਾਲ ਸਾਹਿਬ ਇੱਕ ਮਿੰਟ ਰੁਕ ਜਾਓ ਸਰ ਬਲੀਵਾਲ ਬੋਲੋ ਆ ਰਿਹਾ ਬਾਬ ਜੀ ਉਸ ਪੈਰੇ ਦੇ ਵਿੱਚ ਕਲੀਅਰ ਲਿਖਿਆ ਹੋਇਆ ਰਿਮੋਟ ਏਰੀਆ ਆਫ ਸਟੇਟ ਆਫ ਬਿਹਾਰ ਐਂਡ ਯੂਪੀ ਇਹ ਜਿਹੜੀ ਪਹਿਲਾ ਫਸਟ ਪੈਰਾ ਉਹਦੇ ਵਿੱਚ ਕਲੈਰਿਟੀ ਮੈਂਸ਼ਨਡ ਹੈ ਉਦੋਂ ਬਾਅਦ ਇਹਨਾਂ ਨੇ ਕਾਪੀ ਕੀਤੀ ਆ ਉਹਨਾਂ ਸਰਕਾਰਾਂ ਨੂੰ ਮੈਂ ਬੜਾ ਕਲੀਅਰਲੀ ਕਿਹਾ ਇੰਡੀਆ ਨੈਸ਼ਨਲ ਤੁਸੀਂ ਵੀ ਹੋ ਮੈਂ ਵੀ ਹਾਂ ਬਾਕੀ ਪੂਰਾ ਇੰਡੀਆ ਵਾ ਮੈਂ ਇਹ ਗੱਲ ਕਹਿ ਰਿਹਾ ਕਿ ਜਿਹੜਾ ਉੱਥੇ ਬਾਰਡਰ ਤੇ ਕੰਮ ਕਰ ਰਿਹਾ ਉਹ ਪਾਕਿਸਤਾਨ ਤੋਂ ਆ ਕੇ ਥੋੜਾ ਕੰਮ ਕਰ ਰਿਹਾ ਇੰਡੀਆ ਨੈਸ਼ਨਲ ਹੀ ਹੈ ਸਾਰੇ ਨੇ ਤੁਸੀਂ ਵੱਡੀਆਂ ਪਾਉਣ ਨੂੰ ਲੱਗੇ ਹੋਏ ਹੋ ਇਸ ਵੇਲੇ ਲੋਕ ਹਾਂਜੀ ਅਹਿਬਾਬ ਜੀ ਬੋਲੋ ਅਹਿਬਾਬ ਜੀ
ਸਰ ਮੈਂ ਇਹਨਾਂ ਨੂੰ ਇਹ ਕਹਿੰਦੇ 58 ਕੇਸ ਮੈਂ ਛੋਟੀ ਜਿਹੀ ਗੱਲ ਇੱਕ ਯਾਦ ਕਰਾਉਣੀ ਚਾਹੂੰਗਾ ਕਿ ਐਮਨੈਸਟੀ ਇੰਟਰਨੈਸ਼ਨਲ ਛੱਡੋ ਆਪਣੇ ਜਿਹੜੇ ਅਧਾਰੇ ਨੇ ਚਾਈਲਡ ਡਿਵੈਲਪਮੈਂਟ ਦੇ 2 ਤੋਂ 2.5 ਲੱਖ ਬੱਚਿਆਂ ਤੇ ਬੱਚੀਆਂ ਹਰ ਸਾਲ ਯੂਪੀ ਤੇ ਬਿਹਾਰ ਚੋਂ ਗੈਬ ਕੀਤੇ ਜਾਂਦੇ ਨੇ ਚਾਈਲਡ ਸਮਗਲਿੰਗ ਹੁੰਦੀ ਹੈ ਉਹਨਾਂ ਨੂੰ ਬੰਬੇ ਤੇ ਵੱਡੇ ਸ਼ਹਿਰਾਂ 'ਚ ਵੇਚਿਆ ਜਾਂਦਾ 2 ਤੋਂ 2.5 ਲੱਖ ਬੱਚੇ ਤੇ ਬੱਚੀਆਂ ਉਹਨਾਂ ਸਟੇਟਾਂ ਬਾਰੇ ਤਾਂ ਇਹਨਾਂ ਦੇ ਮੂੰਹ 'ਚੋਂ ਆਵਾਜ਼ ਨਹੀਂ ਨਿਕਲੀ ਪੰਜਾਬ 'ਚ ਇਹਨਾਂ ਨੂੰ 58 ਕੇਸ ਯਾਦ ਆ ਗਏ ਉਹ ਵੀ ਤਾਂ ਯਾਦ ਆ ਗਏ ਕਿਉਂਕਿ ਜੀ ਬਾਰਡਰ ਏਰੀਆ ਦੇ ਕਿਸਾਨ ਨੇ ਉਹ ਨਸ਼ਾ ਦੇ ਕੇ ਬਿਠਾਉਂਦੇ ਆ ਜਿਹੜੇ 2.5 ਲੱਖ ਬੱਚੇ ਜਾਂਦੇ ਆਪਣੀ ਮਰਜ਼ੀ ਨਾਲ ਜਾਂਦੇ ਆ ਉਹਨਾਂ ਨੂੰ ਚੱਕ ਚੱਕ ਤੇ ਧੂ ਧੂ ਕੇ ਬਰੋਥਲ ਸਿੱਟਿਆ ਜਾਂਦਾ ਭੀਖ ਮੰਗਾਈ ਜਾਂਦੀ ਹੈ ਉਹਦੇ ਬਾਰੇ ਤਾਂ ਕਦੇ ਆਵਾਜ਼ ਨਹੀਂ ਨਿਕਲੀ ਇਹਨਾਂ ਦੇ ਮੂੰਹ 'ਚੋਂ ਮੈਂ ਇੱਕ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਕਿ ਸਿਰਫ ਕਿਸਾਨੀ ਘੋਲ ਨੂੰ ਠਿੱਬੀ ਲਾਉਣ ਲਈ ਚਿੱਠੀ ਹੈ ਕੇਂਦਰ ਦਾ ਨਿਸ਼ਾਨਾ ਸਰਹੱਦ ਹੈ ਪਹਿਲਾਂ ਦਿੱਲੀ ਸਰਹੱਦ 'ਤੇ ਨਿਸ਼ਾਨਾ ਸੀ ਉੱਥੇ ਕਿਸਾਨ ਸੰਘਰਸ਼ ਜਿਹੜਾ ਲਗਾਤਾਰ ਚੱਲਦਾ ਪਿਆ ਇਹਨਾਂ ਸਰਹੱਦਾਂ ਦੇ ਵਿਚਾਲੇ ਉਹਨਾਂ ਨੂੰ ਪਾਕਿਸਤਾਨ ਚਾਈਨਾ ਨਾਲ ਵੀ ਜੋੜਿਆ ਗਿਆ ਹੁਣ ਇੱਕ ਹੋਰ ਸਰਹੱਦ ਪੰਜਾਬ ਦੀ ਜਿਹੜੀ ਕੌਮਾਂਤਰੀ ਸਰਹੱਦ ਹੈ ਉੱਥੇ ਬੈਠੇ ਕਿਸਾਨਾਂ ਦੇ ਨਾਲ ਇਸ ਨੂੰ ਜੋੜਿਆ ਜਾ ਰਿਹਾ ਪਰ ਸਵਾਲ ਇਸ ਦੀ ਟਾਈਮਿੰਗ 'ਤੇ ਹੈ ਅਤੇ ਉਹ ਟਾਈਮਿੰਗ 'ਤੇ ਸਵਾਲ ਲਗਾਤਾਰ ਉੱਠ ਰਿਹਾ ਹੈ ਟਾਈਮਿੰਗ ਦੇ ਨਾਲ ਟਾਰਗੇਟ ਕੀ ਹੈਗਾ ਵੱਡਾ ਸਵਾਲ ਇਹ ਹੈ ਵਾਪਸ ਆ ਰਿਹਾ ਕੇਂਦਰ ਦਾ ਬੰਧੂਆਂ ਮਜ਼ਦੂਰੀ ਵਾਲਾ ਚੱਠੀ ਬੰਬ ਕਿਸਾਨ ਸੰਘਰਸ਼ ਨੂੰ ਕਿਹੜੀ ਹੱਦ ਵੱਲ ਜਾ ਰਿਹਾ ਹਰਨੇਕ ਸਿੰਘ ਜੀ ਮੈਨੂੰ ਇੱਕ ਚੀਜ਼ ਸਮਝਾ ਦਿਓ ਸਰ ਸਰਹੱਦ 'ਤੇ ਸਵਾਲ ਉੱਠਦੇ ਪਏ ਵਾਰ ਵਾਰ ਪਹਿਲਾਂ ਸਰਹੱਦ ਵਾਲਾ ਸਵਾਲ ਦਿੱਲੀ ਸਰਹੱਦ 'ਤੇ ਉੱਠਦਾ ਜਦੋਂ ਕਿਸਾਨ ਤੁਸੀਂ ਲੋਕ ਉੱਥੇ ਜਾ ਕੇ ਬੈਠਦੇ ਹੋ ਹੁਣ ਫਿਰ ਸਰਹੱਦ 'ਤੇ ਸਵਾਲ ਉੱਠਦਾ ਪਿਆ ਜਿੱਥੇ ਕਿਸਾਨ ਬੈਠੇ ਹੋਏ ਆ ਹਰਨੇਕ ਸਿੰਘ ਜੀ ਸਰਹੱਦ ਵਾਲਾ ਸਵਾਲ ਸਰਕਾਰ ਕਿਉਂ ਚੱਕਦੀ ਹੈ ਜਦੋਂ ਕਿਸਾਨਾਂ ਦਾ ਮਾਮਲਾ ਸ਼ੁਰੂ ਹੁੰਦਾ ਜੀ ਹੁਣ ਸਾਡੀ ਅਸੀਂ ਤਾਂ ਇਹ ਕਹਾਂਗੇ ਨਾ ਕਿ ਮੈਂ ਜੇ ਅੱਜ ਅਸੀਂ ਕੋਸਣਾ ਹੋਵੇ ਤੇ ਅਸੀਂ 1947 ਨੂੰ ਕੋਸੀਏ 1947 ਤੋਂ ਲੈ ਕੇ ਜੋ ਸਾਨੂੰ ਹੰਡਾਉਣਾ ਪੈ ਰਿਹਾ ਹੈ ਉਹ ਅਸੀਂ ਜਾਣਦੇ ਹਾਂ ਚਾਹੇ 1947 ਚ ਹੰਡਾਉਣਾ ਪਿਆ ਚਾਹੇ 65 ਚ ਹੰਡਾਉਣਾ ਪਿਆ ਚਾਹੇ 71 ਚ ਹੰਡਾਉਣਾ ਪਿਆ ਚਾਹੇ 92 ਚ ਹੰਡਾਉਣਾ ਪਿਆ ਇਹ ਸਾਰਾ ਸਾਨੂੰ ਹੀ ਹੰਡਾਉਣਾ ਪੈਂਦਾ ਕਦੇ ਸਾਨੂੰ ਚਾਈਨਾ ਦੇ ਨਾਲ ਬਾਰਡਰ ਲੱਗਦਾ ਹੋਣ ਕਰਕੇ ਕੋਸਿਆ ਜਾਂਦਾ ਹੈ ਕਦੇ ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੋਣ ਕਰਕੇ ਕੋਸਿਆ ਜਾਂਦਾ ਹੈ ਇਹ ਸਾਰਾ ਜਿਹੜਾ ਸਹਿਣ ਦੀ ਸ਼ਕਤੀ ਜੇ ਸਾਨੂੰ ਕਿਸੇ ਨੇ ਦਿੱਤੀ ਤੇ ਤਾਂ ਹੀ ਸਾਨੂੰ ਇਹ ਕੋਸਿਆ ਵੀ ਜਾਂਦਾ ਜੇ ਸਾਨੂੰ ਕੋਸਿਆ ਜਾਂਦਾ ਤੇ ਇਹਦੇ ਬਰਾਬਰ ਸਾਨੂੰ ਸਹਿਣ ਦੀ ਸ਼ਕਤੀ ਵੀ ਦੇਣ ਵਾਲਾ ਇੱਕ ਤਾਕਤ ਹੈ ਜਿਹੜੀ ਸਾਨੂੰ ਇਹ ਸਾਰਾ ਕੁਝ ਸਹਿਣ ਦੀ ਸ਼ਕਤੀ ਦੇ ਰਿਹਾ ਅੱਜ ਦੇ ਸਮੇਂ ਅਸਲ ਦੇ ਵਿੱਚ ਟਾਰਗੇਟ ਇਕੱਲੇ ਉਹ ਜ਼ਿਲ੍ਹੇ ਨਹੀਂ ਹੈਗੇ ਜੇ ਇਕੱਲੇ ਟਾਰਗੇਟ ਉਹ ਜ਼ਿਲ੍ਹੇ ਨਹੀਂ ਹੈਗਾ ਬੀਜੇਪੀ ਦਾ ਚਾਰਾ ਨਹੀਂ ਚੱਲਿਆ ਨਹੀਂ ਤੇ ਸਾਰੇ ਪੰਜਾਬ ਨੂੰ ਟਾਰਗੇਟ ਕਰਦੀ ਇਹਨਾਂ ਰਾਹੀਂ ਇਦੋਂ ਵੱਧ ਉਹ ਲਿਖ ਹੀ ਨਹੀਂ ਸਕੇ ਚਿੱਠੀ 'ਚ ਕੁਛ ਕਿ ਉਹ ਤਕਰੀਬਨ ਇਕੱਲੇ 4 ਜ਼ਿਲ੍ਹਿਆਂ ਨੂੰ ਟਾਰਗੇਟ ਕਰਨ ਇਦੋਂ ਵੱਧ ਚਾਰਾ ਹੀ ਨਹੀਂ ਸੀ ਹੈਗਾ ਨਹੀਂ ਤੇ ਪੂਰੇ ਪੰਜਾਬ ਨੂੰ ਟਾਰਗੇਟ ਕਰਦੇ ਪੂਰੇ ਬਿਹਾਰ ਤੇ ਪੰਜਾਬ ਨੂੰ ਜਿਹੜੀ ਕੰਟਰਾਡਿਕਸ਼ਨ ਖੜੀ ਠੀਕ ਠੀਕ ਹੈ ਬਲੀਵਾਲ ਜੀ ਕੋਈ ਤੱਥ ਹੈਗੇ ਤੁਹਾਡੇ ਕੋਲ ਇਸ ਚਿੱਠੀ ਦੇ ਨਾਲ ਕੋਈ ਤੱਥ ਵੀ ਆਏ ਹੈ ਜਿਨ੍ਹਾਂ ਦੇ ਆਧਾਰ 'ਤੇ ਤੁਸੀਂ ਆਪਦਾ ਜਵਾਬ ਦੇਣਾ ਸਰ ਸਰਕਾਰ ਨੂੰ ਸਰ ਆਪਾਂ ਥੋੜ੍ਹੀ ਟੈਕਨੀਕਲੀ ਗੱਲ ਵੀ ਕਰ ਲਈਏ ਨਾ ਸਰ ਜਿਹੜਾ ਜਵਾਬ ਤੁਸੀਂ ਦਾਖਲ ਕਰਨਾ ਉੱਥੇ ਦੇਖੋ ਗੱਲ ਇਹ ਹੈ ਕਿ ਮੇਰੀ ਮੰਤਰੀ ਜੀ ਨਾਲ ਗੱਲ ਹੋਈ ਸੀਗੇ ਬਲਬੀਰ ਸਿੰਧੂ ਹੁਣੀ ਇਹਦੇ ਮੰਤਰੀ ਨੇ ਠੀਕ ਹੈ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਫਸਟ ਟਾਈਮ ਐਸੀ ਚਿੱਠੀ ਆਈ ਆ ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹਦੇ 'ਚ ਇਹ ਗੱਲ ਆਖੀ ਗਈ ਆ ਦੂਜੀ ਉਹਨਾਂ ਨੇ ਵੇਰਵੇ ਦਿੱਤੇ ਜਿਹੜੀ ਵੀ ਆਈ ਆ ਅਸੀਂ ਤਾਂ ਜਦੋਂ ਲੋਕਡਾਊਨ ਸੀਗਾ ਕਰੋਨਾ ਕਾਲ ਸ਼ੁਰੂ ਹੋਇਆ 500 ਗੱਡੀ ਇੱਥੋਂ ਸਾਡੀ ਜਿਹੜੀ ਲੇਬਰ ਸੀ ਉਹਨਾਂ ਨੂੰ ਵਾਪਸ ਭੇਜਣ ਲਈ ਕੀਤੀ ਜੋ ਕਿ ਮੋਦੀ ਜੀ ਨੇ ਬੰਦ ਕਰਤਾ ਸੀ ਇੱਥੇ ਭੋਜਨ ਦਾ ਉਹਨਾਂ ਦਾ ਪ੍ਰਬੰਧ ਕੀਤਾ ਉਹਨਾਂ ਦੀ ਜਿਹੜੀਆਂ ਬਸਤੀਆਂ ਸੀਗੀ ਹੁਣ ਈਵਨ ਸਲਮ ਏਰੀਆ ਡਿਵੈਲਪਮੈਂਟ ਦੇ ਲਈ ਅਸੀਂ ਆਪਦੇ ਉਹ ਸਾਰਾ ਕੁਝ ਕਰ ਚੁੱਕੇ ਹਾਂ ਮੈਨੂੰ ਸਮਝ ਨਹੀਂ ਆਈ ਕਿੱਥੋਂ ਇਹਨਾਂ ਨੇ ਇਹ ਇੱਕ ਤੀਰ ਕੱਢਿਆ ਵਾ ਸਿਰਫ ਔਰ ਸਿਰਫ ਪੰਜਾਬ ਨੂੰ ਬਦਨਾਮ ਕਰਨ ਲਈ ਹੁਣ ਇੱਥੇ ਹਿਊਮਨ ਰਾਈਟ ਵਾਇਓਲੇਸ਼ਨ ਦੀ ਗੱਲ ਵੀ ਹੋਈ ਹੈ ਵਿੱਚ ਹੁਣ ਮੈਂ ਇੱਕ ਗੱਲ ਇਹਨਾਂ ਨੂੰ ਪੁੱਛਣਾ ਚਾਹੁੰਦਾ ਜਦੋਂ 14 ਕਰੋੜ ਲੋਕਾਂ ਦਾ ਨੌਕਰੀ ਚਲੀ ਗਈ ਕਰੋਨਾ ਕਾਲ ਦੇ ਵਿੱਚ ਉਹ ਹਿਊਮਨ ਰਾਈਟ ਵਾਇਓਲੇਸ਼ਨ ਨਹੀਂ ਸੀ ਲੇਬਰ ਲਾਅ ਦੇ ਵਿੱਚ ਅਮੈਂਡਮੈਂਟ ਕੀਤੀ ਹੈ ਗਵਰਨਮੈਂਟ ਆਫ ਇੰਡੀਆ ਨੇ 3 ਨਵੇਂ ਲੇਬਰ ਲਾਅ ਲੈ ਕੇ ਆਏ ਆ ਇੰਡਸਟਰੀਅਲ ਰਿਲੇਸ਼ਨ ਕੋਡ ਲੈ ਕੇ ਆਏ ਆ ਸੋਸ਼ਲ ਸਿਕਿਉਰਿਟੀ ਕੋਡ ਲੈ ਕੇ ਆਏ ਆ ਆਕੂਪੇਸ਼ਨਲ ਸੇਫਟੀ ਐਂਡ ਹੈਲਥ ਵਰਕਿੰਗ ਕੰਡੀਸ਼ਨ ਦਾ ਕੋਡ ਲੈ ਕੇ ਆਏ ਆ ਉਹਦੇ ਵਿੱਚ ਨਹੀਂ ਲੇਬਰ ਲਾਅ ਉਹਦੇ 'ਚ ਹਿਊਮਨ ਰਾਈਟ ਵਾਇਲੇਟ ਨਹੀਂ ਕੀਤੇ ਤੁਸੀਂ ਲੇਬਰ ਲਾਅ ਹੀ ਹਿੰਦੁਸਤਾਨ ਦਾ ਖਤਮ ਕਰਨ ਲੱਗੇ ਹੋਏ ਹੋ 100 ਬੰਦੇ ਤੋਂ 300 ਤੋਂ 100 ਬੰਦਾ ਕਰਤਾ ਹੋਇਆ ਕਿੱਥੇ ਗਿਆ ਉਹ ਉਦੋਂ ਨਹੀਂ ਜਾਗਦੀ ਜ਼ਮੀਨ ਅਲੱਗ ਸੂਬਾ ਜਿਵੇਂ ਟੁਕੜੇ ਟੁਕੜੇ ਗੈਂਗ ਬਣਿਆ ਹੋਇਆ ਬੀਜੇਪੀ ਪਹਿਲਾਂ ਜੰਮੂ ਕਸ਼ਮੀਰ ਦੇ ਕਿਤੇ ਹੁਣ ਪੰਜਾਬ ਦੇ ਵਿੱਚ ਇਹਨਾਂ ਦੀ ਅੱਖ ਆਈ ਹੋਈ ਆ ਬੰਗਾਲ 'ਚ ਆਈ ਹੋਈ ਆ ਉਹ ਚੀਜ਼ ਇਹ ਵਰਤਣਾ ਚਾਹੁੰਦੀ ਆ ਜੋ ਕਿ ਅਸੀਂ ਬਿਲਕੁਲ ਵੀ ਇਹਨਾਂ ਨੂੰ ਕਾਮਯਾਬ ਠੀਕ ਹੈ ਅਹਿਬਾਬ ਜੀ ਇਹਨਾਂ ਨੇ ਲੇਬਰ ਲਾਅ ਦਾ ਜ਼ਿਕਰ ਕੀਤਾ ਇਸ ਨੂੰ ਲੇਬਰ ਲਾਅ ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ ਇਸ ਇਸ਼ੂ ਨੂੰ
मैं छोटी जी गल कहूंगा, ह्यूमन डेवलपमेंट इंडेक्स ना जे लोड़ के देखोगे तो पिछले सत्तां अठां सालां च मोदी दे राज च असीं 20 स्टेप्स थले गिरे हां। आपां अज बांग्लादेश तो नेपाल तो श्रीलंका तो ह्यूमन डेवलपमेंट इंडेक्स थले हां। जेंडर गैप दे विच अज आपां 156 मुल्कां चों 140 नंबर ते आए हुए हैं। पिछले 7 सालां दी जे परफॉर्मेंस देखिए, 50 सालां च कहिंदे आ बहुत सत्यानाश वजिया, तुसीं 7 सालां च की करिया। इस नूं लेबर ना इशू है किस तरह जोड़ रहे ने, जदों इन्होंने हालात यह जे पैदा किए जिहड़ी एक अस्थाई लेबर सी जिहड़ी टैंपरी लेबर आउंदी है, जे उस टैंपरी लेबर नूं किसे ने संभालिया है तां उह जिमीदार ने संभालिया, क्योंकि उन्हां नूं पता सी कि कोविड और नो कोविड साडी तां हाड़ी सौणी आउणी है जी, असीं तां फसल वढ़नी है। इस गल की गल नहीं करते, तुसीं जेंडर गैप थले गिर गए हो, तुसीं ह्यूमन डिवेलपमेंट इंडेक्स थले गिर गए हो। जे एक ऐड लग जाती है कितने किसी बलैती मैगजीन च पेड ऐड, तो यह सारे चैनलों से दिखाना शुरू कर देंगे जी, लो न्यूयॉर्क टाइम्स से या फलाने टाइम मैगजीन साड़ी ऐड आ गई। अज जो वो बार बार अदारे कह रहे हैं, वर्ल्ड इकनोमिक फोरम कह रहे हैं, UN कह रही है कि तुसीं दोबार बार बार इंडिया का जिहड़ा लेवल है, भावें ह्यूमन डिवेलपमेंट इंडेक्स है, भावें जेंडर गैप है, भावें न्यूट्रिशन है, भावें इनफेंट मोर्टैलिटी है, पिछले 7-8 सालों च आप वर्ल्ड के बॉटम च आ गए। रवांडा अपने तो वधिया है, यह जवाब दे देने 51 बंदे रौला पा के बदनाम कर रहे पंजाब। ठीक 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 है धारीवाल साहब। सर एक मैं तुम्हें सवाल करना चाहता, मैं लगता नहीं तुहाडे कोल जवाब होगा वैसे इहदा, पर मैं सर सवाल यह जरूर करना चाहता। 2019-20 दी चिट्ठी है, सरकार कह रही है पहली वारी चिट्ठी आई है, जे किरत मंत्रालय यह गल कह रहा कि पहली वारी चिट्ठी आई है, इस तो पहला कोई यह जहाँ केस नहीं सीगा 2007 तो लैके 2017 तक तुम पंजाब राज कीता है, उदो सर बंधुआ मजदूर वाला मनुखी अधिकारां दे घाण वाला सर कोई केस सीगा पंजाब च? जे सर कोई हैगा तो कृपा करके वह भी दस दो सर, उस वेले दी भी गल होनी चाहिए है। दर्शक साहब देखते फैसला करने की चिंता ना करो। सर मैं पूछ रहा है 2019-20 तो पहला कोई पंजाब केस रजिस्टर्ड होया? सर BSF तो पहला तो ही केंद्र के कोले है ना सर, वो पंजाब सरकार को है नहीं? जो BSF ने इस तो पहला कोई रिपोर्ट दी है केंद्र नूं सर, मैं तो सवाल कर रहा सर, है कोई यहोजा मामला या नहीं? 2019-20 वेच ही आया BSF जे केंद्र कोले है, जिहड़े हिसाब नाल तुसीं मैनूं क्वेश्चन कर रहे हो, तो लंबा समा केंद्र कांग्रेस कोले सीगा ते साडी सरकार सी इत्थे गठजोड़ दी अकाली दल नाल चलदी, तां असीं इहनूं उस तरीके नाल जोड़ के नहीं देख सकदे। ਇਹ ਜੇ ਕੋਈ ਕੇਸਿਸ ਆਏ ਆ ਅਸੀਂ ਮੰਨੇ ਆ ਵੀ ਉਹ ਕੇਸਿਸ ਆ, ਸਾਰੇ ਬੁਲਾਰਿਆਂ ਨੇ ਮੰਨੇ ਵੀ 58 ਕੇਸਿਸ ਆ, ਤਾਂ ਸਾਨੂੰ ਇਹਨੂੰ ਖੇਤੀਬਾੜੀ ਨਾਲ ਕਿਉਂ ਜੋੜ ਰਹੇ ਹੋ? ਇੱਕ ਮਿੰਟ ਕੋਈ ਗੱਲ ਇੱਕ ਮਿੰਟ ਬਲੀਵਾਜ ਨੂੰ ਬੋਲਣ ਦੋ। ਹਾਂ ਅਸੀਂ ਉਹਨਾਂ ਦਾ ਸੰਗਿਆਨ ਲੈਨੇ ਆ, ਉਹਨਾਂ ਬੰਦਿਆਂ ਨੂੰ ਜਿੰਨਾ ਬੰਦੇ ਜਿਹੜੇ ਪੀੜਿਤ ਹੈ ਉਹ ਪੀੜਿਤ ਬੰਦਿਆਂ ਨੂੰ ਕੋਈ ਮੁਆਵਜ਼ਾ ਦੇਣਾ ਚਾਹੀਦਾ ਹੱਲ ਕਰਦੇ ਆ। ਗੱਲ ਤਾਂ ਇਸ ਵਿਸ਼ੇ ਦੀ ਹੋਣੀ ਚਾਹੀਦੀ ਹੈ, ਚਲੋ ਗੱਲ ਇਸ ਵਿਸ਼ੇ ਦੀ ਹੋ ਰਹੀ ਹੈ ਵੀ 58 ਕੇਸਿਸ। ਧਾਲੀਵਾਲ ਸਾਹਿਬ ਠੀਕ ਹੈ, ਧਾਲੀਵਾਲ ਸਾਹਿਬ ਇਹਨਾਂ ਨੇ ਸਿੰਬੋਲੀਕਲੀ ਇਹ ਗੱਲ ਕੀਤੀ ਸੀ ਵੀ ਇਹੋ ਜਿਹੇ ਕੇਸ ਕੋਈ ਹੋ ਵੀ ਸਕਦੇ ਆ ਤਾਂ ਹੁਣ ਇਹ ਚਿੱਠੀ ਜਾਰੀ ਕਿਉਂ ਕੀਤੀ ਗਈ? ਇੱਕ ਨਾਲੇ ਇਹਨਾਂ ਨੇ ਜਿਹੜੀ ਗੱਲ ਕੀਤੀ ਸੀ ਬੁਲਾਰਿਆਂ ਨੇ, ਉਹਨਾਂ ਨੇ ਇਹ ਕਿਹਾ ਸੀਗਾ ਕਿਰਤ ਮੰਤਰਾਲਾ ਜਿਹੜਾ ਕਿਰਤ ਮੰਤਰੀ ਹੈ ਬਲਵੀਰ ਸਿੱਧੂ ਜਿਹਨਾਂ ਦਾ ਹਵਾਲਾ ਬਲੀਵਾਲ ਜੀ ਦਿੱਤਾ, ਉਹ ਕਹਿ ਰਹੇ ਸਾਡੇ ਕੋਲ ਇਹੀ ਚਿੱਠੀ ਪਹਿਲੀ ਵਾਰੀ ਆਈ ਹੈ। ਧਾਲੀਵਾਲ ਸਾਹਿਬ ਤੁਸੀਂ ਆਪਦੇ ਸਵਾਲ ਦਾ ਜਵਾਬ ਨਹੀਂ ਦਿੰਦੇ ਗਏ, ਇਸ ਤੋਂ ਪਹਿਲਾਂ ਪੰਜਾਬ ਵਿੱਚ ਕੋਈ ਇਹੋ ਜਿਹਾ ਕੇਸ ਰਜਿਸਟਰ ਨਹੀਂ ਹੋਇਆ, ਕੇਂਦਰ ਸਰਕਾਰ ਵੱਲੋਂ ਕੋਈ ਇਹੋ ਜਿਹੀ ਚਿੱਠੀ ਪੰਜਾਬ ਵਿੱਚ ਨਹੀਂ ਆਈ, ਤੁਹਾਨੂੰ ਇਸ ਬਾਰੇ ਜਾਣਕਾਰੀ ਹੈ ਜਾਂ ਨਹੀਂ ਧਾਲੀਵਾਲ ਸਾਹਿਬ? ਨਹੀਂ ਮੈਨੂੰ ਜਾਣਕਾਰੀ ਨਹੀਂ। ਚਲੋ ਠੀਕ ਹੈ, ਬਹੁਤ ਧੰਨਵਾਦ। ਹਾਂਜੀ ਹਰਨੇਕ ਸਿੰਘ ਜੀ ਬੋਲੋ। ਮੈਂ ਕਹਿ ਰਿਹਾ ਜੀ ਇਹ ਹੁਣ ਗੱਲ ਅਸਲ ਤੇ ਕੋਈ ਜਵਾਬ ਹੈ ਹੀ ਨਹੀਂਗਾ। ਜਦੋਂ ਕੋਈ ਪੋਜੀਸ਼ਨ ਐਸੀ ਹੋਵੇ ਜਿੰਦੇ ਚ ਬੰਦਾ ਡਾਵਾਂਡੋਲ ਹੋਵੇ ਤਾਂ ਉਹ ਇੱਕ ਪੱਖ ਸੁਣਾ ਸਕਦਾ ਹੈ। ਮੇਰੇ ਵੀਰ ਜੀ ਦਾ ਚਿਹਰਾ ਹੀ ਦੱਸ ਰਿਹਾ ਕਿ ਇਹਦੇ ਚ ਕੋਈ ਜਵਾਬ ਇਹਨਾਂ ਕੋਲ ਹੈ ਹੀ ਨਹੀਂ, ਜਵਾਬ ਦਿੱਤਾ ਜਾ ਹੀ ਨਹੀਂ ਸਕਦਾ। ਮੈਂ ਆਪ ਉਸ ਏਰੀਏ ਦਾ ਰਹਿਣ ਵਾਲਾ ਆ, ਸਾਡੇ ਕਿਸਾਨ ਬਾਰਡਰ ਤੇ ਤਾਰਾਂ ਲੱਗੀਆਂ ਨੇ ਉਹਨਾਂ ਨੂੰ ਟੱਪ ਕੇ ਅਗਲੇ ਪਾਸੇ ਖੇਤੀ ਕਰਨ ਜਾਂਦੇ ਨੇ, ਉਹਨਾਂ ਤਾਰਾਂ ਦੇ ਉੱਤੇ ਪਾਸ ਬਣਦਾ ਹੈ, ਪਾਸ ਦਿਖਾ ਕੇ ਕਿਸਾਨ ਖੇਤੀ ਕਰਨ ਜਾਂਦੇ ਨੇ ਤੇ ਉਹ ਪਾਸ ਵਿਖਾ ਕੇ ਵਾਪਸ ਆਉਂਦੇ ਨੇ। ਜਿਹੜੇ ਇਹ ਕੇਸ ਨੇ ਮੈਂ ਚਾਹੁੰਦਾ ਇਹ ਦੱਸਿਆ ਜਾਵੇ ਕਿਹੜੀ ਕਿਹੜੀ ਜਗ੍ਹਾ ਕਿਹੜੇ ਜ਼ਿਲ੍ਹਿਆਂ ਚ ਕਿਹੜੇ ਪਿੰਡ ਚ ਕਿਹੜੀ ਚੌਂਕੀ ਕਿਹੜੇ ਗੇਟ ਦਾ ਕੇਸ ਹੈ, ਇਹਦੀ ਜਾਂਚ ਹੋਣੀ ਚਾਹੀਦੀ। ਕਿਹੜੇ ਕੇਸ ਦਾ ਕੇਸ ਹੈ ਤੇ ਉਹ ਕਿਵੇਂ ਆਇਆ ਸਾਹਮਣੇ, ਠੀਕ ਉਹ ਸਾਹਮਣੇ ਕਿਵੇਂ ਆਇਆ? ਦੂਜੀ ਮੈਂ ਬਸ KP ਜੀ ਗੱਲ ਕਰਨੀ ਹੈ, ਮੇਰੇ ਭਰਾ ਜੀ ਕਹਿ ਰਹੇ ਸੀ ਨਾ ਮਨੁੱਖੀ ਅਧਿਕਾਰਾਂ ਦਾ ਘਾਣ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਜਿੱਦਣ ਤੋਂ ਲੈ ਕੇ ਇਹ ਬਿੱਲ ਬਣੇ ਨੇ ਉਦਣ ਤੋਂ ਸ਼ੁਰੂ ਹੋਇਆ, ਪਹਿਲਾਂ ਨਹੀਂ ਸੀ ਹੈਗਾ। ਚਲੋ
ठीक मैं थोड़ा ब्रेक ठीक मैं थोड़ा ब्रेक ले लूंगा एक मिनट कुछ नहीं गल ਨੂੰ ਬਿੱਲ ਨਾਲ ਜੋੜ ਕੇ ਬਿੱਲ ਨਾਲ ਜੋੜ ਕੇ ਹਰਨੇਕ ਸਿੰਘ ਜੀ ਆਪਾਂ ਪਿੱਛੇ ਕਰ ਦਿੰਦੇ ਆ ਹਾਂ ਠੀਕ ਹੈ ਮੈਂ ਵਾਪਸ ਆ ਰਿਹਾ ਸਰ ਵਾਪਸ ਆ ਰਿਹਾ ਬਿੱਲ ਨਾਲ ਜੋੜ ਕੇ ਉਹਦਾ ਬਿੱਲ ਨਾਲ ਜੁੜੇਗਾ ਮੈਂ ਇੱਕ ਬ੍ਰੇਕ ਲੈ ਲਵਾਂ ਸਰ ਬਿੱਲ ਨਾਲ ਕੀ ਬ੍ਰੇਕ ਲੈ ਲਵਾਂ ਸਿੱਧੀ ਗੱਲ ਹਾਂ ਤੁਸੀਂ ਵੀ ਮੰਨੇ ਸਾਰੇ ਮੰਨੇ ਵੀ ਇਹ ਗੱਲ ਹੈਗੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਆਪਾਂ ਪਕੜੀਏ ਨਹੀਂ ਮੰਨਿਆ ਮੈਂ ਇਹਨਾਂ ਨੂੰ ਪ੍ਰੋਬਲਮ ਆਈ ਹੈ ਕੀ ਨਹੀਂ ਕਹਤਾ ਤਾਲੀਆ ਸਭ ਗੱਲ ਹੈ ਤਾਲੀਆ ਇੱਕ ਮਿੰਟ ਤਾਲੀਆ ਤਾਲੀਆ ਸਰ ਮੈਂ ਬ੍ਰੇਕ ਬਾਅਦ ਚ ਲੈ ਲਵਾਂ ਤਾਲੀਆ ਇੱਕ ਮਿੰਟ ਪਲੀਜ਼ ਬਲੀਵਾਲ ਜੀ ਤਾਲੀਆ ਸਾਹਿਬ ਸਰ ਕੋਈ ਫੈਕਟ ਦੱਸ ਦਿਓ ਨਾ ਸਰਕਾਰ ਕਹਿੰਦੀ ਸਾਡੇ ਕੋਲ ਫੈਕਟ ਨਹੀਂ ਦੱਸੋ ਕਿੰਨੇ ਕੋ ਫੈਕਟ ਲੈ ਕੇ ਆਈਏ ਕੋਈ ਫੈਕਟ ਦੱਸ ਦਿਓ ਕਿਹੜੇ ਕਿਹੜੇ ਕੇਸ ਕਿੱਥੇ ਕਿੱਥੇ ਹੋਇਆ ਰਿਪੋਰਟ ਤੁਹਾਡੇ ਕੋਲੇ ब्रेक ले तो मैं ब्रेक तो बाद वापस आ रहे हैं ब्रेक तो वापस आके सवाल यह भी हो गया किसान मजदूर संघर्ष है जिहड़ा जिहड़ी एकता वाला नारा लाया जांदा सीगा कि वह नारा हुण बदल जाएगा इस चिट्ठी के फर्क ही पवेगा वापस आ रहे केंद्र का बंधुआ मजदूरी वाला चिट्ठी बाम किसान संघर्ष को कड़ी हद वाले जा रहा बलेवाल जी मैं एक सवाल का जवाब दो सर सरकार हुण की जवाब देन जा रही है तो कदों जवाब देन जा रही है मैं उस गल ते आ रहा सी पहली गल तो यह असी नहीं मन्ने के 58 केसिस रजिस्टर्ड हुए कि नहीं हुए इन्हां दी चिट्ठी दे विच हवाला दिता गया कि यह केसिस रजिस्टर्ड कराया BSF की एक रिपोर्ट है जो कि इन्हां कोल है असी हुण आपकी वेरीफिकेशन करावांगे कि ਉਹ ਕੇਸਿਸ ਰਜਿਸਟਰਡ ਹੋਏ ਆ ਕਿ ਨਹੀਂ ਹੋਏ ਜਿਹੜੇ ਲੋਕ ਫੜੇ ਗਏ ਨੇ ਉਹ ਸਮਗਲਿੰਗ ਦੇ ਕੇਸਾਂ 'ਚ ਫੜੇ ਗਏ ਜਾਂ ਹੋਰ ਚੀਜ਼ਾਂ 'ਚ ਫੜੇ ਗਏ ਨੇ ਇਹ ਸਾਰੀ ਇੱਕ ਜਾਣ ਦਾ ਵਿਸ਼ਾ ਇਹ ਕੁਲਦੀਪ ਜੀ ਐਵੇਂ ਮੂੰਹ 'ਚ ਪਾਈ ਜਾਂਦੇ ਕਿ ਤੁਸੀਂ ਮੰਨਿਆ 58 ਕੇਸਿਸ ਅਜੇ ਹੋਏ ਆ ਮੈਂ ਇੱਕ ਵਾਰ ਵੀ ਨਹੀਂ ਮੰਨਿਆ ਇਹ ਤੁਹਾਡੀ ਚਿੱਠੀ ਦਾ ਹਵਾਲਾ ਉਹ ਚਿੱਠੀ ਦੇ ਹਵਾਲੇ ਨਾਲ ਆਪਾਂ ਗੱਲ ਕਰਦੇ ਪਿਆ ਇਹ ਕੇਂਦਰ ਸਰਕਾਰ ਕਹਿ ਰਹੀ ਹੈ ਜਿਹੜੀ ਝੂਠ ਬੋਲਣ 'ਚ ਮਾਹਰ ਹੈਗੀ ਆ ਬਹੁਤ ਇਸ਼ੂ ਉਹਨੇ ਕੰਪਲੀਕੇਟਡ ਕੀਤੇ ਨੇ ਹੁਣ ਇਹਨਾਂ ਇਸ਼ੂਆਂ ਦੇ ਉੱਪਰ ਜੋ ਅਪਡੇਸ਼ਨ ਹੋ ਗਈ ਮੈਂ ਤੁਹਾਨੂੰ ਦੱਸ ਚੁੱਕਿਆ ਅੱਜ ਤੱਕ ਇਹ ਜੀ ਚਿੱਠੀ ਕਰੀ ਆਈ ਨਹੀਂ ਜਿਹੜੀ ਲੇਬਰ ਇੱਥੋਂ 30,000 ਕਰੋੜ ਦਾ ਬਿਜ਼ਨਸ ਲੈ ਕੇ ਜਾਂਦੀ ਆ ਆਪਦੇ ਪ੍ਰਦੇਸ਼ ਨੂੰ ਲੈ ਕੇ ਜਾਂਦੀ ਆ ਉਹ ਕਿੱਥੋਂ ਇਹ ਗੱਲਾਂ ਕਰ ਲੈਣਗੇ ਕਿਉਂ ਆਪਾਂ ਲੇਬਰ ਲਾਜ਼ ਦੀ ਜਿੰਨੀ ਲੇਬਰ ਦੀ ਇੱਥੇ ਸੇਫਟੀ ਤੇ ਸਿਕਿਉਰਿਟੀ ਹੈ ਉਹ ਪੰਜਾਬ 'ਚ ਹੈ ਇੰਨੇ ਵਧੀਆ ਹੁਣ ਤਾਂ ਆਪਦਾ ਦੇਸ਼ ਛੱਡ ਕੇ ਕਿਉਂ ਆਣ ਉਹਨੂੰ ਕਹੋਗੇ ਮੋਦੀ ਜੀ ਜਿਹੜੀ ਡਬਲ ਇਨਕਮ ਦੀ ਗੱਲ ਕਰਦੇ ਆ ਬਾਕੀ ਜਿਹੜਾ ਉੱਥੇ ਜਾ ਕੇ ਲਾਉਂਦਾ ਨਾ ਜੀ ਕੁਲਦੀਪ ਸਿੰਘ ਧਾਲੀਵਾਲ ਮੈਂ ਇੱਕ ਬਣਾ ਰਿਹਾ ਬਾਬ ਜੀ ਕੁਲਦੀਪ ਸਿੰਘ ਧਾਲੀਵਾਲ ਸਰ ਜਿਹੜੇ ਬਾਹਰੋਂ ਸੂਬਿਆਂ ਤੋਂ ਮਜ਼ਦੂਰ ਆਉਂਦੇ ਆ ਸਰ ਉਹਨਾਂ ਦੀ ਐਂਟਰੀ ਹੁਣ ਬੰਦ ਕਰ ਦਈਏ ਪੰਜਾਬ ਦੇ ਵਿੱਚ ਨਹੀਂ ਹੋਣੇ ਚਾਹੀਦੇ ਤੁਹਾਡੇ ਮੁਤਾਬਕ ਕਿਉਂਕਿ ਪੰਜਾਬ ਵਿੱਚ ਤਾਂ ਖਤਰਾ ਸਰ ਹਿਊਮਨ ਟ੍ਰੈਫਿਕਿੰਗ ਦਾ ਖਤਰਾ ਹੈ ਮਨੁੱਖੀ ਅਧਿਕਾਰਾਂ ਦੇ ਕਾਨੂੰਨ ਦਾ ਖਤਰਾ ਸਰ ਬਹੁਤ ਖਤਰੇ ਆ ਪੰਜਾਬ 'ਚ ਨਸ਼ੇ ਕਰਵਾ ਦਿੰਦੇ ਸਰ ਪੰਜਾਬੀ ਪੰਜਾਬੀ ਕਿਸਾਨ ਨਸ਼ੇ 'ਤੇ ਲਾ ਦਿੰਦੇ ਆ ਸਰ ਬਾਹਰੋਂ ਮਜ਼ਦੂਰ ਲਿਆਉਣੇ ਬੰਦ ਕਰ ਦਈਏ ਹੁਣ ਇੱਥੇ ਧਾਲੀਵਾਲ ਸਾਹਿਬ ਨਹੀਂ ਕੇਪੀ ਮੈਨੂੰ ਤੁਸੀਂ ਇਹ ਗੱਲ ਦੱਸੋ ਵੀ ਫਿਰ ਆਪਾਂ ਪੰਜਾਬ ਹੀ ਸਾਰਾ ਬੰਦ ਕਰ ਦਈਏ ਦੁਨੀਆ ਵਾਸਤੇ ਚਿੱਠੀ ਤੁਸੀਂ ਰਿਪੋਰਟ ਲੈ ਕੇ ਸਾਂਭੀ ਬੈਠੇ ਰਹੇ ਸਰ ਤੁਸੀਂ ਰਿਪੋਰਟ ਸਰ ਹੁਣ ਦੇ ਰਹੇ ਹੋ ਤੁਸੀਂ ਸਾਰੇ ਪੰਜਾਬ ਸਰਕਾਰ ਨੇ ਕਰਨਾ ਅਸੀਂ ਤਾਂ ਪੰਜਾਬ ਸਰਕਾਰ ਨੂੰ ਸਿਰਫ ਪੁੱਛਿਆ ਹੁਣ ਭੇਜਤੀ ਹੈ ਚਿੱਠੀ ਹੁਣ ਪੰਜਾਬ ਸਰਕਾਰ ਆਪੇ ਜਵਾਬ ਦੇਊਗੀ ਜਦੋਂ ਪੰਜਾਬ ਸਰਕਾਰ ਦਾ ਜਵਾਬ ਆਊਗਾ ਆਪਾਂ ਉਧਰ ਬਹਿਸ ਕਰਾਂਗੇ ਕਿ ਇਹਦੇ ਵਿੱਚ ਕੀ ਸਚਾਈ ਹੈ ਧਾਲੀਵਾਲ ਸਾਹਿਬ ਇਹਨਾਂ ਲੇਟ ਕਿਉਂ ਹੋ ਗਏ ਸਰ ਆਪਾਂ ਪੰਜਾਬ ਨੂੰ ਸਹੀ ਕਰਨਾ ਸੀਗਾ ਲੇਟ ਕਿਉਂ ਹੋ ਗਏ ਸਰ 2019 ਦੇ ਮਾਮਲੇ 2020 ਦੇ ਮਾਮਲੇ ਦੇਰੀ ਕਿਉਂ ਹੋ ਗਈ ਸਰ ਪਰ ਦੇਖੋ ਜੋ ਸਰਕਾਰੀ ਪ੍ਰੋਸੈਸ ਆ ਉਹਦੇ ਵਿੱਚ ਮੈਂ ਤਾਂ ਕੁਝ ਨਹੀਂ ਕਰ ਸਕਦਾ ਠੀਕ ਠੀਕ ਹੈ ਸਰ ਮੇਰਾ ਪਾਰਟੀ ਮੈਂ ਇੱਕ ਜਵਾਬ ਹੈ ਇੱਕ ਮਿੰਟ ਬਲੀਵਾਲ ਜੀ ਇੱਕ ਮਿੰਟ ਆਮ ਆਦਮੀ ਪਾਰਟੀ ਟੇਕ ਲੈ ਲੈਂਦੋ ਸਰ ਹਾਂ ਬੋਲੋ ਬਾਬ ਜੀ ਲਾਸਟ ਮਿੰਟ ਪਲੀਜ਼ ਸਰ ਛੋਟੀ ਜੀ ਗੱਲ ਹੈ ਕਿ BSF ਇੱਕ ਐਡਾ ਆਧਾਰਾ ਜੇ ਇਹਨਾਂ ਨੇ ਹੈਂਡਓਵਰ ਕੀਤੇ ਸੀ 58 ਬੰਦੇ ਉਹਦਾ ਰਿਕਾਰਡ ਵੀ ਰੱਖਿਆ ਹੋਣਾ ਕਿੰਨੀ ਮੁਸ਼ਕਿਲ ਗੱਲ ਸੀ ਕਿ ਸਰਕਾਰ ਦੇ ਜਦ ਸੈਂਟਰ ਨੇ ਇਹ ਚਿੱਠੀ ਕੱਢੀ ਸੀ ਉਹ 58 ਦੇ 58 ਕੇਸਿਸ ਦਾ ਵੇਰਵਾ ਵੀ ਨਾਲ ਪਾ ਦਿੰਦੇ ਕਿੱਡੀ ਗੱਲ ਸੀ BSF ਕੋਈ ਐ ਥੋੜੀ ਹੈ ਕਿ ਚੋਰ ਪੁਲਿਸ ਖੇਡਦੇ ਕਿ ਭਾਈ ਫੜਾ ਕੇ ਚਲੇ ਗਏ ਉਹਨਾਂ ਦਾ ਵੀ ਕੋਈ ਕਾਗਜ਼ੀ ਕਾਰਵਾਈ ਹੁੰਦੀ ਹੈ ਉਹ ਨਾਲ ਪਾ ਦਿੰਦੇ ਅਸਲੀ ਗੱਲ ਇਹ ਹੈ ਸਰ ਕਰੋਨੀ ਕੈਪੀਟਲਿਜ਼ਮ ਹੈ ਇਹਨਾਂ ਦੇ ਜਿਹੜੇ ਉੱਤੇ ਬੋਰਡ ਆਫ ਡਾਇਰੈਕਟਰ ਬੈਠੇ ਆ ਨਾ ਬਾਨੀ ਦਾਨੀ ਉਹ ਕਹਿ ਰਹੇ ਆ ਕਿ ਭਾਈ ਸਾਡਾ ਪੈਸਾ ਇਹਨਾਂ ਲੱਗ ਗਿਆ ਕਿਸਾਨਾਂ ਨੂੰ ਬਦਨਾਮ ਕਰੋ ਤੇ ਸਾਡੀ ਦੁਕਾਨ ਚਲਦੀ ਕਰੋ ਅਸਲੀ ਗੱਲ ਇਹ ਦਾਨੀ ਨਾਲ ਕੀ ਸੰਬੰਧ ਹੈ ਮੈਨੂੰ ਸਮਝ ਨਹੀਂ ਆ ਰਹੀ ਹਰ ਗੱਲ ਮੈਂ ਦੱਸਦਾ ਇਹਨਾਂ ਪਲੀਜ਼ ਇੱਕ ਮਿੰਟ ਧਾਲੀਵਾਲ ਸਾਹਿਬ ਹਰਨੇਕ ਸਿੰਘ ਜੀ ਤੁਸੀਂ ਬੋਲੋ ਪਲੀਜ਼ ਲਾਸਟ ਮਿੰਟ ਤੁਹਾਡਾ ਮੈਂ ਆ ਰਿਹਾ ਬਲੀਵਾਲ ਜੀ ਲਾਸਟ ਮਿੰਟ ਲਾਉਂਗਾ ਤੁਹਾਡਾ ਮੈਂ ਕਹਿ ਰਿਹਾ ਸੀ ਕਿ ਮੇਰਾ ਕੀ ਸੰਬੰਧ ਹੈ ਅਦਾਨੀ ਅੰਬਾਨੀ ਨਾਲ ਤੁਹਾਡਾ ਨਹੀਂ ਹੈਗਾ ਇਹਨਾਂ ਦੇ ਆਕਾ ਨੇ ਜਿਹੜੇ ਉਹਨਾਂ ਦਾ ਸੰਬੰਧ ਹੈ ਵੇਖੋ ਜੀ ਮੈਂ ਫਿਰ ਉਹੀ ਗੱਲ ਕਹਿਣਾ ਮੈਂ ਬਾਰਡਰ ਦੇ ਉੱਤੇ ਬੈਠਾ ਹੋਇਆ ਆਪ ਸਾਡੇ ਆਪਦੇ ਕਿਸਾਨ ਜਿਹੜੇ ਨੇ ਤਾਰੋ ਪਾਰ ਜ਼ਮੀਨ ਤੇ ਕਰਨ ਜਾਂਦੇ ਨੇ ਲੇਬਰ ਜੇ ਪੰਜਾਬ ਦੇ ਵਿੱਚ ਬਿਹਾਰ ਦੇ ਲੋਕ ਲੇਬਰ ਕਰਨ ਨਾ ਆਉਣ ਯੂਪੀ ਦੇ ਲੋਕ ਲੇਬਰ ਕਰਨ ਨਾ ਆਉਣ
ਤਾਂ ਮੇਰਾ ਖਿਆਲ ਹੈ ਕਿ ਪੂਰੀ ਦੁਨੀਆ ਨਾਲੋਂ ਵੱਧ ਭੁੱਖ ਨਾਲ ਮਰਨ ਵਾਲੇ ਲੋਕਾਂ ਦੀ ਗਿਣਤੀ ਬਿਹਾਰ ਤੇ ਯੂਪੀ ਚ ਹੋਵੇਗੀ। ਸੋ ਅੱਜ ਜਿਹੜੀ ਇਹ ਕੇਂਦਰ ਸਰਕਾਰ ਜਿੱਥੇ ਪੰਜਾਬ ਦੇ ਨਾਲ ਦੁਸ਼ਮਣੀ ਕਮਾ ਰਹੀ ਹੈ, ਉੱਥੋਂ ਦੇ ਕਿਸਾਨਾਂ ਨੂੰ ਬਦਨਾਮ ਕਰਕੇ ਉੱਥੇ ਹੀ ਅਗਲੇ ਪਾਸੇ ਰਾਹ ਖੋਲ ਰਹੀ ਹੈ ਯੂਪੀ ਤੇ ਬਿਹਾਰ ਦੇ ਮਜ਼ਦੂਰਾਂ ਨੂੰ ਮਾਰਨ ਲਈ। ਅਸੀਂ ਲੰਗਰ ਲਾਏ ਨੇ, ਅਸੀਂ ਲੰਗਰ ਲਾ ਕੇ ਲੱਖਾਂ ਲੱਖ ਮਜ਼ਦੂਰਾਂ ਨੂੰ ਰਾਹ ਜਾਂਦਿਆਂ ਨੂੰ ਰੋਟੀ ਖਵਾ ਸਕਨੇ ਆ, ਤੇ ਅਸੀਂ ਆਪਦੇ ਘਰ 'ਚ ਰੱਖੇ ਹੋਏ ਜਿਹੜੇ ਆਪਦਾ ਸਾਡਾ ਕੰਮ ਕਰਨ ਵਾਲਾ ਸਾਥੀ ਹੈ ਉਹਨੂੰ ਬੰਦਵਾ ਮਜ਼ਦੂਰ ਬਣਾਵਾਂਗੇ। ਸੋ ਇੰਨੀ ਇੰਨੀ ਮਤਲਬ ਗਿਰੀ ਹੋਈ ਹਰਕਤ, ਇੰਨੀ ਗਿਰੀ ਹੋਈ ਹਰਕਤ ਜਿਹਦੀ ਮਾਫ਼ੀ ਮਿਲ ਹੀ ਨਹੀਂ ਸਕਦੀ ਬੀਜੇਪੀ ਨੂੰ। ਹਰਨੇਕ ਸਿੰਘ ਜੀ, ਤੁਸੀਂ ਉੱਥੇ ਸਰ ਬਾਰਡਰਾਂ ਤੇ ਬੜੇ ਵੱਡੇ ਵੱਡੇ ਸਰ ਬੈਨਰ ਲਾਏ ਹੋਏ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਤੁਸੀਂ ਸੋਸ਼ਲ ਮੀਡੀਆ ਤੇ ਲਗਾਤਾਰ ਇਹਨੂੰ ਪ੍ਰਚਾਰ ਦੇ ਪਏ ਹੋ ਸਰ, ਤੁਸੀਂ ਉਹ ਸਲੋਗਨ ਨਾਰੇ ਬਦਲ ਲਓਗੇ ਹੁਣ ਆਪਦੇ? ਸਭ ਤੋਂ ਵੱਡਾ ਸੱਪ ਬੀਜੇਪੀ ਨੂੰ ਇਹ ਲੜਿਆ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਹੈ, ਜ਼ਿੰਦਾਬਾਦ ਰਹੇਗੀ, ਔਰ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਹੀ ਬੀਜੇਪੀ ਦੀ ਕਵਰ ਕੱਢੇਗੀ ਤੇ ਬੀਜੇਪੀ ਨੂੰ ਉਸ ਕਵਰ ਦੇ ਵਿੱਚ ਨੱਪੇਗੀ। ਸਭ ਤੋਂ ਵੱਡਾ ਸੱਪ ਬੀਜੇਪੀ ਨੂੰ ਇਹ ਲੜਿਆ ਕਿ ਜੇ ਕਿਸਾਨ ਮਜ਼ਦੂਰ ਏਕਤਾ ਹੋਗੀ ਤਾਂ ਇਹਨਾਂ ਦੀ ਮੌਤ, ਇਹ ਸਭ ਤੋਂ ਵੱਡਾ ਸੱਪ ਲੜਿਆ। ਇਹ ਨਾਰਾ ਨਾ ਬਦਲਿਆ ਨਾ ਬਦਲੇਗਾ, ਇਹੀ ਇਕੱਠ ਜਿਹੜਾ ਬੀਜੇਪੀ ਦੀ ਕਵਰ ਕੱਢੇਗਾ। ਠੀਕ ਠੀਕ, ਹਾਂ ਬਲੀਵਾਲ ਜੀ, ਲਾਸਟ ਮਿੰਟ ਪਲੀਜ਼ ਬੋਲੋ। ਮੈਂ ਇੱਕ ਨਾ ਇੱਕ ਇੱਕ ਮਿੰਟ ਦਾ ਟਾਈਮ ਲਊਂਗਾ। ਤੁਸੀਂ ਦੋ ਦਿਨ ਪਹਿਲਾਂ ਇੱਕ ਪਿਊਸ਼ ਗੋਇਲ ਦੀ ਚਿੱਠੀ ਆਈ ਸੀਗੀ FCI ਦੀ ਰਿਲੇਟਿਡ ਤੇ ਖਰੀਦ ਦੇ ਰਿਲੇਟਿਡ, ਜਿਸ 'ਚ ਐਗਰੀਕਲਚਰ ਦਾ ਉਹ ਫਰਦਾ ਫੁਰਦਾ ਨਾਲ ਜੁੜਨ ਦੀ ਡਾਇਰੈਕਟ ਪੇਮੈਂਟ ਵਾਲੀ ਸੀਗੀ। ਉਹਦੇ ਵਿੱਚ ਇਹ ਗੱਲ ਕਹੀ ਗਈ, ਜੇ ਨਾ ਜੋੜਿਆ ਗਿਆ ਤਾਂ ਬਾਕੀ ਚੀਜ਼ਾਂ ਵੀ ਰੋਕਾਂਗੇ। ਇਹ ਚਿੱਠੀ ਉਹਦੇ ਨਾਲ ਜੋੜ ਕੇ ਦੇਖੋ, ਕਿਤੇ ਇਹ ਸਾਡਾ ਬਾਰਡਰ ਏਰੀਆ ਡਿਵੈਲਪਮੈਂਟ ਫੰਡ ਤਾਂ ਨਹੀਂ ਰੋਕਣਾ ਚਾਹੁੰਦੇ ਇਸ ਦੇ ਨਾਲ ਕਰਕੇ। ਇਹ ਚੀਜ਼ਾਂ ਬਹੁਤ ਚੀਜ਼ਾਂ ਨੇ, ਬੀਜੇਪੀ ਇੰਨੀ ਕੁ ਚਾਲ ਚੱਲਦੀ ਪਈ ਆ ਪੰਜਾਬ। ਤੁਸੀਂ ਬਿਲਕੁਲ ਨਿਕੰਮੀ ਸਰਕਾਰ। ਇੱਕ ਮਿੰਟ ਇੱਕ ਮਿੰਟ, ਤਾਲੀਵਾਲ ਸਾਹਿਬ ਇੱਕ ਮਿੰਟ ਆ ਰਿਹਾ, ਬਲੀਵਾਲ ਜੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਬਾਰਡਰ ਏਰੀਆ ਡਿਵੈਲਪਮੈਂਟ ਫੰਡ ਦਾ ਤੁਸੀਂ ਜ਼ਿਕਰ ਕਰ ਲਿਆ ਬਲੀਵਾਲ ਜੀ, ਸਰ ਇੱਕ ਹੋਰ ਡਿਮਾਂਡ ਹੈ ਤੁਹਾਡੇ ਕਾਂਗਰਸ ਦੇ ਵੱਡੇ ਲੀਡਰ ਨਵਜੋਤ ਸਿੰਘ ਸਿੱਧੂ ਲਗਾਤਾਰ ਡਿਮਾਂਡ ਕਰਦੇ ਪਏ ਬਲੀਵਾਲ ਜੀ, ਸਰ ਸਰਕਾਰ ਦਾ ਉਹਦੇ 'ਤੇ ਪੱਕ ਕੀ ਹੈ? ਉਹ ਵਾਰ ਵਾਰ ਡਿਮਾਂਡ ਕਰਦੇ ਪਏ ਹੈ ਕਿ ਬਾਰਡਰ ਏਰੀਏ ਖੋਲ੍ਹੇ ਜਾਣ, ਵਪਾਰ ਹੈ ਪਾਕਿਸਤਾਨ ਨਾਲ ਕੀਤਾ ਜਾਵੇ। ਬਲੀਵਾਲ ਜੀ, ਉਹਦੇ 'ਤੇ ਤੁਹਾਡਾ ਕੋਈ ਕਮੈਂਟ ਨਹੀਂ ਆਉਂਦਾ, ਕਿਉਂ ਨਹੀਂ ਆਉਂਦਾ? ਬਲੀਵਾਲ ਜੀ ਚਲੇ ਗਏ ਨੇ ਮੈਨੂੰ ਲੱਗਦਾ। ਨਹੀਂ ਨਹੀਂ ਬਲੀਵਾਲ ਜੀ, ਆਵਾਜ਼ ਆ ਰਹੀ ਮੇਰੀ? ਬਲੀਵਾਲ ਜੀ ਮੈਨੂੰ ਲੱਗਦਾ ਹੈ ਨਹੀਂ ਸਾਡੇ ਨਾਲ ਹੁਣ, ਹੈ ਨਾ? ਆਪਣੇ ਵਾਲੇ ਜਵਾਬ ਨਹੀਂ ਦੇਣੇ ਜੀ ਉਹਨਾਂ ਨੇ, ਗੱਲ ਕਹਿ ਕੇ ਭੱਜਣਾ, ਆਪਦੀ ਵਾਰੀ ਨੂੰ ਭੱਜ ਲੈਂਦੇ ਆ। ਹਾਂ, ਤੁਸੀਂ ਡਿਮਾਂਡ ਕਰਦੇ ਹੋ ਇਹ ਅਹਿਬਾਬ ਜੀ? ਬਿਲਕੁਲ ਡਿਮਾਂਡ ਕਰਦੇ ਆ ਸਰ, ਇਸ ਤਾਂ ਸ਼ਰੇਆਮ ਕਹਿੰਦੇ ਆ ਕਿ ਘੱਟੋ ਘੱਟ ਲੋਕਾਂ ਨੂੰ ਮੌਕਾ ਤਾਂ ਦਿਓ, ਇਹ ਤਾਂ ਪੰਜਾਬ ਨੂੰ ਆ ਕੇ। ਬਲੀਵਾਲ ਜੀ ਆ ਗਏ, ਬਲੀਵਾਲ ਜੀ ਆ ਗਏ, ਬਲੀਵਾਲ ਜੀ ਆਵਾਜ਼ ਆ ਰਹੀ ਹੈ ਜੀ? ਆ ਰਹੀ ਆ ਰਹੀ। ਬਲੀਵਾਲ ਜੀ, ਲਾਸਟ ਕਮੈਂਟ ਤੁਹਾਡਾ ਚਾਹੀਦਾ ਸੀਗਾ ਕਿ ਇਹ ਲਾਂਘੇ ਖੁੱਲਣੇ ਚਾਹੀਦੇ ਆ, ਗੁਆਂਢੀ ਮੁਲਕ ਨਾਲ ਵਪਾਰ ਹੋਣਾ ਚਾਹੀਦਾ, ਤੁਹਾਡੇ ਵੱਡੇ ਲੀਡਰ ਨਵਜੋਤ ਸਿੰਘ ਸਿੱਧੂ ਲਗਾਤਾਰ ਡਿਮਾਂਡ ਕਰਦੇ ਪਏ ਆ, ਕਾਂਗਰਸ ਦਾ ਟੇਕ ਕੀ ਆ? ਬਿਲਕੁਲ ਬਿਲਕੁਲ ਹੋਣਾ ਚਾਹੀਦਾ, ਨਵਜੋਤ ਸਿੰਘ ਸਿੱਧੂ ਵੀ ਕਹਿ ਰਿਹਾ, ਕੈਪਟਨ ਅਮਰਿੰਦਰ ਸਿੰਘ ਨੇ ਵੀ ਕਈ ਵਾਰ ਗੱਲ ਆਖੀ ਹੈ। ਸਰ ਕਦੋਂ ਕਿਹਾ ਕੈਪਟਨ ਅਮਰਿੰਦਰ ਸਿੰਘ ਨੇ? ਲਾਸਟ ਸਟੇਟਮੈਂਟ ਸਰ ਕਦੋਂ ਸੀ? ਲਾਸਟ ਸਟੇਟਮੈਂਟ ਕਦੋਂ ਸੀ ਬਲੀਵਾਲ ਜੀ? ਲਾਸਟ ਈਅਰ ਦੇ ਵਿੱਚ ਜਦੋਂ ਇਹਨਾਂ ਚੀਜ਼ਾਂ ਦੇ ਉੱਪਰ ਜਦੋਂ ਆਪਸੀ ਡਾਇਲੋਗ ਬੰਦ ਹੋਇਆ ਸੀ, ਉਦੋਂ ਵੀ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਚੱਕੀ, ਜਿਹੜਾ ਕ੍ਰੋਸ ਬਾਰਡਰ ਸਾਡਾ ਟ੍ਰੇਡ ਹੁੰਦਾ ਉਹਦੇ ਨਾਲ ਪੰਜਾਬ ਨੂੰ ਰੈਵਨਿਊ ਜਨਰੇਟ ਹੁੰਦਾ, ਤੇ ਕੇਂਦਰ ਸਰਕਾਰ ਉਹਨੂੰ ਰੋਕਦੀ ਜਾ ਰਹੀ ਹੈ। ਇਹ ਕਈ ਵਾਰ ਡਿਸਕਸ਼ਨ ਹੋ ਚੁੱਕਿਆ ਗਵਰਨਮੈਂਟ ਲੈਵਲ ਤੋਂ ਗਵਰਨਮੈਂਟ ਲੈਵਲ ਤੇ, ਅਸੀਂ ਬਾਰ ਬਾਰ ਰੱਖ ਰਹੇ ਹਾਂ ਗੱਲ, ਜੇ ਸਾਡਾ ਟ੍ਰੇਡ ਖੁੱਲੂਗਾ ਤਾਂ ਵਧੀਆ ਗੱਲ ਹੈ ਨਾ। ਠੀਕ ਹੈ, ਕ੍ਰੋਸ ਬਾਰਡਰ ਟ੍ਰੇਡ ਹੋਣਾ ਚਾਹੀਦਾ। ਤਾਲੀਵਾਲ ਸਾਹਿਬ, ਲਾਸਟ ਕਮੈਂਟ ਸਰ ਤੁਹਾਡਾ, ਕਿਉਂਕਿ ਤੁਸੀਂ ਸਰਹੱਦੀ ਕਿਸਾਨਾਂ ਦੀ ਮੁਸ਼ਕਲਾਂ ਸਮਝਦੇ ਹੋ ਸਰ, ਤੁਸੀਂ ਕਿਹਾ ਬਹੁਤ ਮੁਸ਼ਕਲ ਸਰ, ਤੁਹਾਨੂੰ ਪਤਾ। ਬਿਲਕੁਲ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ। ਕ੍ਰੋਸ ਬਾਰਡਰ ਜਿਹੜਾ ਟ੍ਰੇਡ ਹੈਗਾ, ਭਾਰਤ ਸਰਕਾਰ ਨੇ ਪਹਿਲ ਕੀਤੀ ਸੀ ਪਰ ਪਾਕਿਸਤਾਨ ਗਵਰਨਮੈਂਟ ਨੇ ਉਸ ਤੇ ਮਨਾ ਕਰਤਾ, ਔਰ ਭਾਰਤ ਸਰਕਾਰ ਹਮੇਸ਼ਾ ਜਿਹੜਾ ਹੈਗਾ ਕ੍ਰੋਸ ਬਾਰਡਰ ਟ੍ਰੇਡ ਲਈ ਸਾਰੇ ਪਾਸੇ ਓਪਨ ਟ੍ਰੇਡ ਲਈ ਤਿਆਰ ਹੈ। ਕੁਲਦੀਪ ਧਾਲੀਵਾਲ ਜੀ, ਪੰਜਾਬ ਬੀਜੇਪੀ ਕੀ ਕੇਂਦਰ ਨੂੰ ਇਸ ਬਾਬਤ ਚਿੱਠੀ ਲਿਖੂਗੀ ਜਾਂ ਕੋਈ ਵਫ਼ਦ ਮਿਲਣ ਜਾਊਗਾ? ਧਾਲੀਵਾਲ ਸਾਹਿਬ, ਇਸ ਬਾਬਤ ਕ੍ਰੋਸ ਬਾਰਡਰ ਟ੍ਰੇਡ ਬਾਰੇ? ਮੈਂ ਜੇ ਮੈਨੂੰ ਸਮਾਂ ਲੱਗਿਆ, ਮੈਂ ਇਸ ਦਾ ਬਹੁਤ ਵੱਡਾ ਹਮਾਇਤੀ ਹਾਂ ਕ੍ਰੋਸ ਬਾਰਡਰ ਟ੍ਰੇਡ ਦਾ, ਮੈਂ ਚਾਹੁੰਦਾ ਕਿ ਬਾਰਡਰ ਖੁੱਲਣੇ ਚਾਹੀਦੇ ਆ। ਸੋ ਮੈਨੂੰ ਜਿੱਥੇ ਵੀ ਪਾਰਟੀ 'ਚ ਸਮਾਂ ਲੱਗੇ ਜਾਂ ਬਾਹਰ ਸਮਾਂ ਲੱਗੇ, ਮੈਂ ਇਸਦੀ ਆਵਾਜ਼ ਚਿੱਠੀ ਲਿਖੂਗੇ। ਇੱਕ ਮਿੰਟ ਪਲੀਜ਼, ਪੰਜਾਬ ਬੀਜੇਪੀ ਨੇ ਆਖਰੀ ਵੇਲੇ ਕਦੋਂ ਇਹ ਡਿਮਾਂਡ ਕੀਤੀ ਸੀ ਸਰ? ਮੈਨੂੰ ਇੱਕ ਡਿਮਾਂਡ ਦੱਸ ਦਿਓ ਸਰ। ਧਾਲੀਵਾਲ ਸਾਹਿਬ ਜੀ, ਸਰ ਦੇਖੋ ਮੇਰੀ ਗੱਲ ਸੁਣੋ, ਕ੍ਰੋਸ ਬਾਰਡਰ ਟ੍ਰੇਡ ਇੰਟਰਨੈਸ਼ਨਲ ਤੁਸੀਂ ਡਿਮਾਂਡ ਕੀਤੀ ਸੀ ਜਾਂ ਨਹੀਂ? ਧਾਲੀਵਾਲ ਸਾਹਿਬ, ਡਿਮਾਂਡ ਕੀਤੀ ਤੁਸੀਂ ਜਾਂ ਨਹੀਂ ਕੀਤੀ?
ਔਰ ਇਸ ਲਈ ਕਿਸੇ ਪੋਲੀਟੀਕਲ ਪਾਰਟੀ ਦਾ ਪੱਖ ਹੋਣਾ ਜਾਂ ਨਾ ਹੋਣਾ ਵੱਡੀ ਗੱਲ ਨਹੀਂ, ਇਹ ਸਾਡੇ ਸਾਰਿਆਂ ਦੀ ਜ਼ਰੂਰਤ ਹੈ ਸਾਡੀ ਅੱਜ। ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਬਤੌਰ ਪੰਜਾਬੀ ਚਾਹੁੰਦਾ, ਮੈਂ ਧਾਲੀਵਾਲ ਸਾਹਿਬ ਨੂੰ ਬਿਲੋਂਗ ਕਰਦਾ, ਭਾਰਤੀ ਜਨਤਾ ਪਾਰਟੀ ਨੇ ਸਾਡੀ ਸਰਕਾਰ ਨੇ ਪਹਿਲ ਕੀਤੀ। ਧਾਲੀਵਾਲ ਸਾਹਿਬ ਬਤੌਰ ਪੰਜਾਬੀ ਤੁਸੀਂ ਇਹ ਕਦੇ ਡਿਮਾਂਡ ਕੀਤੀ ਸਰ? ਜ਼ਰੂਰਤ ਹੀ ਨਹੀਂ ਰਹਿ ਗਈ ਸਰ, ਕਦੇ ਡਿਮਾਂਡ ਕੀਤੀ ਹੈ? ਮੈਨੂੰ ਲਾਸਟ ਡਿਮਾਂਡ ਦਿਖਾ ਦਿਓ ਸਰ, ਤੁਸੀਂ ਪਹਿਲ ਕਰਤੀ, ਲਾਸਟ ਡਿਮਾਂਡ ਦਿਖਾ ਦਿਓ ਧਾਲੀਵਾਲ ਸਾਹਿਬ, ਕਦੇ ਕੀਤੀ ਹੈ ਤੁਸੀਂ? ਬਲੀਵਾਲ ਜੀ ਤੁਹਾਡਾ ਬਹੁਤ ਧੰਨਵਾਦ, ਬਾਬ ਗਰੇਵਾਲ ਜੀ ਤੁਹਾਡਾ ਬਹੁਤ ਧੰਨਵਾਦ, ਤੇ ਹਰਨੇਕ ਸਿੰਘ ਮਹਿਮਾ ਤੁਹਾਡਾ ਬਹੁਤ ਧੰਨਵਾਦ। ਇਹ ਚਿੱਠੀ ਦਾ ਚੱਕਰ ਵੀ ਕਿਉਂ ਹੈ? ਇਸ ਡਿਬੇਟ ਵਿੱਚ ਤੁਹਾਨੂੰ ਇਕੱਲਾ ਇਕੱਲਾ ਪੁਆਇੰਟ ਸਮਝ ਆ ਗਿਆ ਹੋਵੇਗਾ, ਕਿਉਂਕਿ ਇਸ ਸ਼ੋਅ ਦਾ ਨਾਮ ਹੈ ਟੂ ਦਾ ਪੁਆਇੰਟ, ਅਤੇ ਅਸੀਂ ਹਰ ਗੱਲ ਪੁਆਇੰਟ ਟੂ ਪੁਆਇੰਟ ਤੁਹਾਡੇ ਸਾਹਮਣੇ ਰੱਖਤੀ ਹੈ। ਫੈਸਲਾ ਤੁਸੀਂ ਕਰਨਾ ਕੌਣ ਕਰ ਕੀ ਰਿਹਾ। ਬਹੁਤ ਧੰਨਵਾਦ।